वाहिगुरु जी का खालसा, वाहिगुरु जी की फतेह। अज इस इंस्टाग्राम लाइव के उत्ते तुहाडे नाल कुछ विचारां किसानी संघर्ष बारे करूँगा। तो एक दोस्त मैं सद्दा दिता वा कि आपां गलबात इकट्ठे होईए, जे वो सजण आ गए विच तो उन्होंने भी गलबात कर लांगे। सो सारयां नूं दोहरे फतेह गुजाउंदा जी। वाहिगुरु जी का खालसा, वाहिगुरु जी की फतेह। गलबात दा विशा यही आ कि आपां सारे ने वेख्या कि संसार भर दियां जिहड़ियां मशहूर हस्तियां उन्हां ने किसानी संघर्ष दा साथ देना शुरू कर दिता। जिवें कि अमरीका तों कुछ संसार प्रसिद्ध लोग। सो इस तरह गल ये होई कि जदों किसान संघर्ष नूं वड्डा समर्थन मिलिया, वड्डी हमायत मिली, तां भारत सरकार ने एक स्पष्टीकरण जारी किया। उहड़ा स्पष्टीकरण जारी किया ना, उहदे विच कहा गया जी जिहड़े तत्थ आ उहनां नूं विचारो तो फिर गल करो। ते वो जिहड़ी सरकारी बोली ही उहनूं अपनाया अपने दोस्त भाई जुझार सिंह ऐड कर रहे हैं। ते सरकारी बोली नूं अपनाया भारत दे जिहड़े बॉलीवुड दे अदाकार आ। लो जी गलबात च साडे सिंह हाजर आ, दोस्त साडे भाई जुझार सिंह। सांझे पहिलां फतेह फिर गजा लईए जी। वाहिगुरु जी का खालसा, वाहिगुरु जी की फतेह। खालसा वाहिगुरु जी की फतेह। तुहाडे तो पहिलां पहिलां मैं इह गल करके हटिया कि जिहड़ा कौमांतरी पद्धर दे उत्ते किसान संघर्ष नूं समर्थन मिल रहा, हमायत मिल रही है, हाँ जी उस तो बाद भारत सरकार ने एक स्पष्टीकरण जिहा घुमाया काफी सोशल माध्यम दे उत्ते। हाँ जी ते जिहड़े बॉलीवुड दियां हस्तियां कहियां जांदियां अदाकार, उन्हां ने सरकारी बोलनी बोलनी करती है शुरू। तुहाडा तो पक्ष भी लैंदे आ, पर मैं अपने भैण भरा जिन्ने जुड़ गए उन्होंने दस दिया, ये भाई सिखो ये वेड़ा वा लीक मारन दा कि सानू अपनियां फिल्मां विखा के पैसे कट्ठे करदे आ ते फिर साडे खिलाफ ही चलदे आ। मशहूर तां आपां ही कीता ना उन्हां नूं वेख वेख के। सो इस करके ये मौका आ गया कि इन्हां लोकां नूं आर्थिक तौर ते सट मारो, इन्हां दा बाइकाट करो, तां जो इन्हां नूं पता लगे कि पंजाब दी धरती नाल, पंजाब दे लोकां नाल ते होर जिथे जिथे भी किसान वसदे आ, पंजाब तों बाहर हरियाणा होवे, यूपी होवे, जिथे मर्जी होवे, होर थां उहनां दे नाल जिहड़ी गद्दारी जे को करे ते लोक फिर इदां गलों ही ला दिंदे आ। सो जुझार सिंह जी, आपां गलबात करिए फिर इसे चीज़ दे उत्ते कि बॉलीवुड दे जिहड़ियां जिहड़े अदाकार ने उहनां ने जिहदे च अक्षय कुमार आ, सुनील शैट्टी, अनुपम खेर, ये तकरीबन सरकार दियां रखेलां बणे हुए आ, ते इन्हां वालों सचिन तेंदुलकर वालों भी इस तरीके नाल कहा जाना कि पहला भी तथा नूं जाणो, तथ ते वह भी आ कि साडा 150 तों वध बंदा शहीद हो गया जां कह लो कुर्बान हो गए आ, ते बिल्कुल सज्जन थले कहण लग पिया भी असीं पूरा बाइकाट करांगे जी, तुहाडे नाल आ। बिल्कुल जी, तुहानूं इदां ही करना चाहीदा ते तुहाडे समर्थन दे लई धन्नवादी वी आ। हांजी जुझार सिंह जी, आपां इहदे बारे की कहना चाहुंदे आ? हाँ जी, वेखो जिवें बॉलीवुड ते क्रिकेट ये नेशन बिल्डिंग दे प्रोजेक्ट दे विच इन्होंने पूरा साथ निभाया। सारे देश दे विच वेखो तुसीं जिवें क्रिकेट दा क्रेज वधिया एकदम, मतलब अही अपनियां खेडां छड्ड के साडे न्याणे गलियां च अपने वेहड़ियां च क्रिकेट खेडण लग गए, जदों कि उह साडी खेड ही नहीं सी। उहदा इस पद्धर ते प्रचार कीता गया ते उहनूं एक नेशन बिल्डिंग दा, क्योंकि जिहड़ा नेशन बिल्डिंग दा प्रोजेक्ट आ जिथे यूनियन ऑफ नेशंस आ, जिथे वक्ख वक्ख कौमां नूं तुसीं एक कौम बनाउणा, तां उत्थे अजिहियां चीजां चाहीदियां सांझियां जिहदे विच लोकां नूं इक्को जिहा बणाया जावे। तां उत्थे कुछ जी चीजां चुणियां जांदियां, जिवें एक फिल्म इंडस्ट्री चुन ली जांदी, एक बोली चुन ली जांदी है, एक धर्म चुन लिया जांदा है, एक खेड चुन ली जांदी है। उहदे विच खेड चुनी गई क्रिकेट, ते जिहदे विच बहुत वड्डे पद्धर ते इन्वेस्टमेंट आ। इंडिया दा बोर्ड जिहड़ा बीसीसीआई है, दुनिया दे आईसीसी दे मुकाबले उदों वी अमीर बोर्ड आ।
ਤਾਂ ਜੀ ਉੱਥੇ ਜਿਹੜੇ ਖਿਡਾਰੀ ਨੇ ਉਹ ਵਿੰਦਿਆਂ ਵਿੰਦਿਆਂ ਮਤਲਬ ਸਾਡੇ ਲੋਕ ਕਿਵੇਂ ਉਹਨਾਂ ਦੇ ਫੈਨ ਹੋ ਗਏ, ਈਵਨ ਕਿ ਲੋਕ ਮੂੰਹ ਦੇ ਉੱਤੇ ਉਹ ਰੰਗੀ ਫਿਰਦੇ ਤਿਰੰਗਾ ਹੀ ਵੇਖਿਆ ਕਈ ਮੈਚਾਂ ਦੇ ਵਿੱਚ, ਤਾਂ ਉਹ ਟੀ ਸ਼ਰਟਾਂ ਪਾਈ ਫਿਰਨਗੇ ਉਹਨਾਂ ਦੀਆਂ, ਉਹ ਕਿਉਂਕਿ ਉਹ ਸਟੇਟ ਇਸ ਕਿਸਮ ਉਹਨਾਂ ਦੇ ਲੋਕਾਂ ਦੇ ਹੀਰੋ ਬਣਾ ਦਿੱਤੇ ਜਾਂਦੇ ਨੇ, ਪਰ ਉਹ ਤਾਂ ਕਿਉਂਕਿ ਮੌਕਾ ਆਉਣ ਤੇ ਜਦੋਂ ਸਟੇਟ ਦੇ ਹੱਕ 'ਚ ਭੁਗਤਣ ਤਾਂ ਲੋਕਾਂ ਨੂੰ ਐਂ ਲੱਗੇ ਕਿ ਹਾਂ ਇਹ ਬੰਦੇ ਨੇ ਗੱਲ ਕੀਤੀ ਤਾਂ ਸਹੀ ਹੋਊਗੀ, ਪਰ ਉਹ ਮੈਂ ਸਮਝਦਾ ਕਿ ਆਪਣੇ ਲੋਕ ਹੁਣ ਉਸ ਪੱਧਰ ਤੱਕ ਚੇਤਨ ਹੋ ਚੁੱਕੇ ਨੇ, ਉਹ ਸਮਝਦੇ ਨੇ ਕਿ ਕਿਹੜੀ ਚੀਜ਼ ਸਹੀ ਹੈ ਕਿਹੜੀ ਗਲਤ ਹੈ। ਜਿੰਨਾ ਟਰੋਲ ਸਚਿਨ ਤੇਂਦੁਲਕਰ ਵਰਗਿਆਂ ਨੇ ਜਿੰਨਾ 40 ਸਾਲ ਦੀ ਮਿਹਨਤ ਦੇ ਵਿੱਚ ਜੋ ਕਮਾਇਆ ਸੀ ਉਹ ਸਾਰਾ ਮਿੱਟੀ ਕਰ ਲਿਆ ਉਹਨਾਂ ਦੇ ਇੱਕ ਟਵੀਟ ਨੇ, ਕੱਲਾ ਸਚਿਨ ਤੇਂਦੁਲਕਰ ਨਹੀਂ ਇੱਕ ਲੰਮੀ ਲੜੀ ਹੈ, ਇਹਨਾਂ ਸੋਹਣਾ ਜਲੂਸ ਕਢਾਇਆ ਜੀ ਸਾਰਿਆਂ ਨੇ, ਕੱਲ ਇੱਕੋ ਟਵੀਟ ਉਹ ਸ਼ਬਦਾਵਲੀ ਸਾਰਿਆਂ ਨੇ ਵਰਤੀ, ਇੰਜ ਹੀ ਬਾਲੀਵੁੱਡ ਨੇ ਕੀਤਾ। ਬਾਲੀਵੁੱਡ ਹੁਣ ਚੁੱਪ ਰਿਹਾ, ਉਹ ਸਰਕਾਰ ਦੀ ਰਖੇਲ ਵਾਲਾ ਕੰਮ ਵਾ, ਜਦੋਂ ਬਾਹਰਲੇ ਮੁਲਕਾਂ ਤੋਂ ਆਉਣੇ ਸ਼ੁਰੂ ਹੋਈਆਂ ਕਮੈਂਟ ਸ਼ੁਰੂ, ਰਹਾਨਾ ਤੋਂ ਬਾਅਦ ਜਦੋਂ ਕੰਮ ਤੁਰਿਆ ਤਾਂ ਸਾਰਿਆਂ ਦੇ ਪਟੇ ਖੋਲਤੇ ਇਸ ਸਰਕਾਰ ਨੇ ਕਿ ਹਾਂ ਤੁਸੀਂ ਹੁਣ ਭੌਂਕੋ, ਤੇ ਉਹ ਸਾਰੇ ਭੌਂਕੇ ਇੱਕੋ ਵਾਰ ਭੌਂਕੇ ਆ, ਤਾਂ ਸਾਰੀ ਦੁਨੀਆ ਦੇ ਵਿੱਚ ਬਾਲੀਵੁੱਡ ਦਾ ਤੇ ਇੰਡੀਅਨ ਕ੍ਰਿਕਟਰਸ ਦਾ ਚੰਗਾ ਬੁਰੇ ਤਰੀਕੇ ਨਾਲ ਜਲੂਸ ਨਿਕਲਿਆ, ਟ੍ਰੋਲ ਹੋਏ ਨੇ, ਤਾਂ ਉੱਥੇ ਮੈਨੂੰ ਲੱਗਦਾ ਕਿ ਅੰਦੋਲਨ ਨੇ ਕਈਆਂ ਦੇ ਪੱਤਰੇ ਫਰੋਲਣੇ ਨੇ, ਤਿੰਨਾਂ ਬਿੱਲਾਂ ਤੱਕ ਨਹੀਂ ਰਹਿ ਗਿਆ, ਇਹਨੇ ਸਭ ਕੁਝ ਨੰਗਾ ਕਰਕੇ ਜਾਣਾ ਆ, ਤਾਂ ਉਹ ਇੱਕ ਇੱਕ ਕਰਕੇ ਸਾਰਿਆਂ ਦੇ ਚਿਹਰੇ ਤੋਂ ਜਿਹੜੇ ਨੇ ਨਕਾਬ ਲੱਥ ਰਹੇ ਨੇ। ਹਾਲਾਂਕਿ 84 ਦੇ ਵੇਲੇ ਵੀ ਉਹ ਉਹਨਾਂ ਚੀਜ਼ਾਂ ਨੇ ਕੰਮ ਕੀਤਾ, ਪਰ ਉਸ ਪੱਧਰ ਤੇ ਨਹੀਂ ਕੀਤਾ ਜੇ ਇਸ ਪੱਧਰ ਤੇ ਹੁਣ ਕੀਤਾ ਜਾ ਰਿਹਾ, ਉਸ ਸਮੇਂ ਵੀ ਭੁਲੇਖੇ ਕਈਆਂ ਦੇ ਰਹਿ ਗਏ ਜਿਹੜੇ ਕਿ ਇਸ ਅੰਦੋਲਨ ਦੇ ਵਿੱਚ ਨਿਕਲਣਗੇ, ਨਿਕਲ ਰਹੇ ਨੇ। ਚਲੋ ਇਹ ਤਾਂ ਆਪਾਂ ਗੱਲ ਕਰ ਲਈ ਇਸ ਬਾਲੀਵੁੱਡ ਤੇ ਕਿਸਾਨੀ ਮਸਲੇ ਦੇ ਉੱਤੇ। ਇੱਕ ਹੁਣ ਤਾਜ਼ਾ ਖਬਰ ਵੀ ਆਈ ਆ ਜਿਹੜੀ ਗ੍ਰੇਟਾ ਥਨਬਰਗ ਨਾਲ ਜੁੜੀ ਹੋਈ ਆ। ਪਹਿਲਾਂ ਖਬਰ ਇਹ ਆਉਂਦੀ ਆ ਕਿ ਗ੍ਰੇਟਾ ਨੂੰ ਦੇ ਉੱਤੇ ਕੇਸ ਦਾਇਰ ਕਰ ਦਿੱਤਾ ਗਿਆ, ਫਿਰ ਖਬਰ ਇਹ ਚੱਲਦੀ ਆ ਹਿੰਦੀ ਚੈਨਲਾਂ ਤੇ, ਨਹੀਂ ਜੀ ਉਹਦਾ ਨਾਮ ਨੀ ਗਾ ਵਿੱਚ ਸ਼ਾਮਿਲ, ਕੋਈ ਕੋਈ ਅਦਾਰਾ ਕਹਿੰਦੇ ਜਿਹਦੇ ਤੋਂ ਉਹਦਾ ਟਵੀਟ ਜਿਹੜਾ ਜਾਂ ਉਹਦੀ ਲਿਖਤ ਸਾਂਝੀ ਕੀਤੀ ਗਈ, ਉਹਦੇ ਤੇ ਕੋਈ ਪਰਚਾ ਕਹਿੰਦੇ ਹੋਇਆ ਸਿੱਧਾ ਗ੍ਰੇਟਾ ਤੇ ਨਹੀਂ ਹੋਇਆ। ਇਹ ਸਮਝਦੇ ਆ ਕਿ ਸੰਸਾਰ ਪੱਧਰ ਦਾ ਜਿਹੜਾ ਦਬਾਅ ਆ ਉਹ ਹੋਰ ਵਧੂਗਾ, ਪਰ ਤੁਹਾਨੂੰ ਇਹ ਲੱਗਦਾ ਕਿ ਜਿਵੇਂ ਜਿਵੇਂ ਇਹ ਗੱਲ ਰੋਕਣਾ ਚਾਹੁੰਦੇ ਆ ਤੇ ਗੱਲ ਹੋਰ ਵੱਧ ਰਹੀ ਆ? ਵੇਖੋ ਜੀ, ਇਹ ਸਿਆਣੇ ਕਹਿੰਦੇ ਹੁੰਦੇ ਕਿ ਰੱਬ ਡਾਂਗ ਨਾਲ ਨਹੀਂ ਮਾਰਦਾ, ਉਹ ਮੱਤ ਮਾਰਦਾ। ਇਹ ਗ੍ਰੇਟਾ ਥਨਬਰਗ ਤੇ ਜਿਹੜਾ ਇਹਨਾਂ ਕੇਸ ਕੀਤਾ ਉਹ ਇਹ ਅਜਿਹਾ ਹੀ ਆ, ਤੇ ਜਦੋਂ ਕਾਫੀ ਕ੍ਰਿਟਿਸਿਜ਼ਮ ਹੋਇਆ ਤਾਂ ਉਹਨਾਂ ਨੇ ਉਹ ਆਪਣਾ ਬਿਆਨ ਬਦਲ ਲਿਆ, ਸਟੈਂਡ ਬਦਲ ਲਿਆ। ਇਹ ਪੁਲਿਸ ਇਹੋ ਜਿਹੀ ਹੈ ਕਿ ਕੁਛ ਵੀ ਬਦਲ ਸਕਦੀ ਰਾਤੋ ਰਾਤ, ਤਾਂ ਉਹਨਾਂ ਕਿਹਾ ਕਿ ਹਾਂਜੀ ਅਸੀਂ ਉਹਦਾ ਹਜੇ ਨਾਮ ਨਹੀਂ ਸ਼ਾਮਿਲ ਕੀਤਾ। ਬਾਕੀ ਰਹੀ ਗੱਲ ਜਿਹੜੀ ਗ੍ਰੇਟਾ ਥਨਬਰਗ ਦੀ ਜਾਂ ਹੋਰ ਵੀ ਵਰਲਡ ਦੇ ਵਿੱਚ, ਹਾਲਾਂਕਿ ਉਹਨਾਂ ਮੁਲਕਾਂ 'ਚ ਹੀ ਨੇ ਉਹ ਲੋਕ ਜਿਹੜੇ ਬੋਲ ਰਹੇ ਨੇ ਜਿੱਥੇ ਪੂੰਜੀਵਾਦ ਇਹ ਤੋਂ ਵੱਧ ਨੁਕਸਾਨ ਕਰ ਚੁੱਕਾ, ਜਿੱਥੇ ਖੇਤੀਬਾੜੀ ਲਗਭਗ ਪੂੰਜੀਪਤੀਆਂ ਦੇ ਹੱਥ ਵਿੱਚ ਹੈ, ਜਿੱਥੇ ਕੈਪੀਟਲਿਜ਼ਮ ਇਸ ਸਮੇਂ ਪੂਰੇ ਸਿਖਰ ਦੇ ਉੱਤੇ ਹੈ, ਨਿਓ ਲਿਬਰਲਿਜ਼ਮ ਪੂਰੇ ਸਿਖਰ ਦੇ ਉੱਤੇ ਹੈ, ਉਹਨਾਂ ਦੇਸ਼ਾਂ ਦੇ ਵਿੱਚ ਉਹੀ ਲੋਕ ਬੋਲ ਰਹੇ ਨੇ। ਉਹ ਕਿਉਂ ਬੋਲ ਰਹੇ ਨੇ? ਕਿਉਂਕਿ ਉਹਨਾਂ ਨੇ ਆਪਣੇ ਲੋਕਾਂ ਦਾ ਉਹ ਹਸ਼ਰ ਹੁੰਦਾ ਵੇਖਿਆ ਆ, ਉਹਨਾਂ ਨੇ ਆਪਣੇ ਕਲਚਰ ਖਤਮ ਹੁੰਦੇ ਵੇਖੇ ਨੇ, ਉਹਨਾਂ ਨੇ ਆਪਣੀ ਡਾਇਵਰਸਿਟੀ ਖਤਮ ਹੁੰਦੀ ਵੇਖੀ ਆ, ਉਹਨਾਂ ਨੇ ਆਪਣਾ ਕਿਸਾਨ ਮਰਦਾ ਵੇਖਿਆ। ਉਹਨਾਂ ਨੂੰ ਲੱਗਾ ਕਿ ਜੇ ਕਿਸੇ ਨੇ ਅੱਜ ਏਡੇ ਜ਼ੋਰ ਨਾਲ ਇਹਨਾਂ ਚੀਜ਼ਾਂ ਦਾ ਵਿਰੋਧ ਕੀਤਾ ਤੇ ਸਾਨੂੰ ਉਹਦਾ ਸਾਥ ਦੇਣਾ ਚਾਹੀਦਾ। ਮੈਨੂੰ ਲੱਗਦਾ ਕਿ ਇਹ ਜੰਗ 3 ਕਾਨੂੰਨਾਂ ਤੋਂ ਕਾਫੀ ਅੱਗੇ ਲੰਘ ਕੇ ਨਿਊ ਵਰਲਡ ਆਰਡਰ ਦੀ ਜੰਗ ਬਣ ਚੁੱਕੀ ਆ, ਜਿਹਦੇ ਵਿੱਚ ਉਹ ਝੰਡਾ ਜਿਹੜਾ ਹੈ ਉਹ ਅੱਜ ਸਿੱਖ ਕੌਮ ਨੇ ਫੜਿਆ ਹੈ, ਉਹਦੇ ਨਾਲ ਪੰਜਾਬ ਦੇ ਲੋਕ ਨੇ, ਨਾਲ ਅੱਜ ਹਿੰਦੁਸਤਾਨ ਦੇ ਕਈ ਵਰਗ ਸ਼ਾਮਿਲ ਹੋ ਗਏ ਨੇ, ਤਾਂ ਹੌਲੀ ਹੌਲੀ ਉਹ ਗੱਲ ਸਾਰੀ ਦੁਨੀਆ ਵਿੱਚ ਪਹੁੰਚ ਚੁੱਕੀ ਹੈ। ਹਾਂਜੀ, ਤੁਹਾਡੇ ਮੈਨੂੰ ਲੱਗਦਾ ਥੋੜੀ ਜਿਹੀ ਇੰਟਰਨੈਟ ਦੀ ਘਾਟ ਜਾਪਦੀ ਆ, ਵਿੱਚ ਆਵਾਜ਼ ਟੁੱਟਦੀ ਆ। ਹਾਂਜੀ, ਹੋ ਸਕਦਾ ਜੀ, ਸਾਰਾ ਦਿਨ ਯੂਜ਼ ਕੀਤਾ, ਮੈਨੂੰ ਲੱਗਦਾ ਕਿ ਲਿਮਿਟ ਹੋਣ ਵਾਲੀ ਠੀਕ ਹੋਊਗੀ ਆ, ਪੂਰੀ। ਠੀਕ ਆ। ਅੱਛਾ, ਵਾਰ ਵਾਰ ਸਾਡੇ ਸੱਜਣ ਇਹ ਕਹਿਣਾ ਚਾਹੁੰਦੇ ਆ, ਪੁੱਛਣਾ ਚਾਹੁੰਦੇ ਆ ਕਿ ਕਿਸਾਨੀ ਸੰਘਰਸ਼ ਵਾਲੇ ਪਾਸੇ ਆਈਏ ਤੇ ਜਿਹੜਾ ਯੂਨੀਅਨਸ ਦਾ ਰੋਲ ਆ, ਜਾਂ ਤੁਹਾਡੇ ਤੱਕ ਕੋਈ ਦੀਪ ਸਿੱਧੂ ਦੇ ਬਾਰੇ ਕੋਈ ਖਬਰ ਹੋਵੇ, ਕੋਈ ਜਾਣਕਾਰੀ ਹੋਵੇ? ਉਂਝ ਤਾਂ ਆਪਾਂ ਇਹੀ ਸੁਣਿਆ ਕਿ ਦੀਪ ਸਿੱਧੂ ਦੇ ਨੰਬਰ ਬੰਦ ਆ ਰਹੇ ਆ, ਹਨਾ, ਸੰਪਰਕ ਤਾਂ ਨਹੀਂ ਗਾ ਕਿਸੇ ਨਾਲ ਵੀ, ਤੇ ਹੋਰ ਫਿਰ ਜਿਹੜਾ ਇਹਨਾਂ ਜੂਨੀਅਰ ਲੀਡਰਸ ਨੇ ਜਿਹੜਾ ਕੋਈ ਰੋਲ ਨਿਭਾਉਣਾ ਸੀ ਉੱਥੋਂ ਰਹੇ ਆ ਫਾਡੀ, ਇਹਦੇ ਦੇ ਬਾਰੇ ਅਸੀਂ ਦੋਵੇਂ ਆ ਸਹਿਮਤ ਇੱਕ ਰੂਪ ਦੇ ਵਿੱਚ ਹੀ, ਤੇ ਆਪਾਂ ਗੱਲ ਕਰ ਲਈਏ ਕਿ ਜਿਹੜਾ ਇਹ ਢਿੱਲੇ ਜਿਹੇ ਆ ਗੱਲਾਂ ਕਰਨ ਡੇ ਆ। ਹੁਣ 6 ਤਰੀਕ ਨੂੰ ਜਿਹੜਾ ਇਹਨਾਂ ਨੇ ਕਿਹਾ ਕਿ ਅਸੀਂ ਸੜਕ ਰੋਕਣੀ ਆ, ਉਹ ਵੀ ਇੱਕ ਤਰ੍ਹਾਂ ਦਾ ਸੰਕੇਤਕ ਜਿਹਾ ਵਾ, 12 ਤੋਂ 3 ਵਜੇ ਤੱਕ ਜੇ ਰੋਕਣੀ ਆ, ਥੋੜੀ ਪਾਵਰਫੁਲ ਵੇ ਨਾਲ ਰੋਕੀ ਜਾਂਦੀ, ਲੋਕਾਂ ਤੱਕ ਸਾਰਿਆਂ ਤੱਕ ਮੈਸੇਜ ਜਾਂਦਾ, ਖਾਸ ਤੌਰ ਤੇ ਸਰਕਾਰ ਤੱਕ ਜਾਂਦਾ। ਸੋ ਇਹ ਬਚਕਾਨਾ ਜਿਹੀਆਂ ਹਰਕਤਾਂ ਹੋ ਰਹੀਆਂ, ਫਿਰ ਲੰਘੇ ਦੇਣੀ 23 ਉੱਤੋਂ ਕਿੱਦਾਂ ਨਫ਼ਰਤ ਜਿਹੜੀ ਆ ਉਹ ਗਲਸ਼ੀ ਗਈ ਆ, ਜਿਵੇਂ ਸੱਪ ਫੁੰਕਾਰੇ ਮਾਰਦਾ ਉਸ ਤਰੀਕੇ ਨਾਲ ਕਾਮਰੇਡ ਰਜਿੰਦਰ ਵਰਗੇ ਜਾਂ ਹੋਰ ਬੰਦੇ ਵੀ ਜਿਹੜੇ ਬੋਲੇ ਆ, ਤੇ ਉਹ ਬਹੁਤ ਦੁਖਦਾਈ ਗੱਲਾਂ ਨੇ ਕਿ ਬੰਦਿਆਂ ਦੇ ਬਾਰੇ ਮੁਰਦਾਬਾਦ ਦੇ ਨਾਅਰੇ ਲਵਾ ਦੇਣੇ, ਬਾਈਕਾਟ ਤੱਕ ਕਹਿ ਦੇਣਾ, ਉਹ ਬੰਦੇ ਜਿਹੜੇ ਪਿਛਲੇ ਇੰਨੇ ਸਮੇਂ ਤੋਂ 2 ਮਹੀਨਿਆਂ ਤੋਂ ਵੱਧ ਸਮੇਂ ਤੋਂ ਬੈਠੇ ਹੋਏ ਆ, 1 ਦਿਨ ਵੀ ਕੋਈ ਘਰੇ ਨਹੀਂ ਗਏ। ਸੋ ਇਹਨਾਂ ਗੱਲਾਂ ਬਾਰੇ ਤੁਸੀਂ ਕੀ ਸੋਚਦੇ ਹੋ, ਜਿਹੜਾ ਖਾਸ ਤੌਰ ਤੇ ਦੀਪ ਨਾਲ ਹੋਇਆ, ਲੱਖੇ ਨਾਲ ਹੋਇਆ,
ਜਾਂ ਇਹ ਕੋਈ ਸਿਹਤ ਅਗਵਾਈ ਦੇਣ ਤੋਂ ਇਹ ਮੋਰਚੇ ਵਾਲੇ ਬੰਦੇ ਜਿਹੜੇ ਯੂਨੀਅਨ ਲੀਡਰਸ ਨੇ ਇਹ ਫਾੜੀ ਰਹਿ ਗਏ ਆ, ਇਹਦੇ ਬਾਰੇ ਤੁਸੀਂ ਕੀ ਸੋਚਦੇ ਹੋ? ਹਾਂਜੀ ਵੇਖੋ, ਇਹ ਦੋ ਕਾਰਨ ਨੇ। ਇੱਕ ਤਾਂ ਇਨਸਿਕਿਉਰਿਟੀ ਹੈ ਇਹਨਾਂ ਸਾਰੇ ਲੀਡਰਸ ਦੇ ਵਿੱਚ, ਉਹਨਾਂ ਨੂੰ ਆਪਣੀ ਕੁਰਸੀ ਖਿਸਕਦੀ ਦਿਖਦੀ ਹੈ ਕਿ ਜਿਵੇਂ ਸਟੇਜ, ਜਿਵੇਂ ਇੱਕ ਇਹਨਾਂ ਚੋਂ ਲੀਡਰ ਵਾ ਇਹਨਾਂ ਤੋਂ ਅਲੱਗ ਨੇ। ਉਹਨਾਂ ਕਿਹਾ ਕਿ ਇੱਕ ਤੇ ਪੈਰ ਥੱਲੇ ਬਟੇਰਾ ਆਉਣਾ ਹੁੰਦਾ, ਇੱਕ ਬਟੇਰੇ ਦੇ ਉੱਤੇ ਬਹਿ ਜਾਣਾ ਹੁੰਦਾ। ਇਹ ਬਟੇਰੇ ਦੇ ਉੱਤੇ ਬੈਠੇ ਨੇ ਤੇ ਇਹ ਕਿਸੇ ਵੀ ਆਪਣੇ ਬਰਾਬਰ ਉੱਠਦੇ ਜਾਂ ਆਪਣੇ ਤੋਂ ਅੱਗੇ ਲੰਘਦੇ ਨੂੰ ਦੇਖ ਨਹੀਂ ਸਕਦੇ। ਦੂਸਰੀ ਗੱਲ ਇਹ, ਇਹਨਾਂ ਨੇ ਜਿੰਨੇ ਪ੍ਰੋਟੈਸਟ ਕੀਤੇ ਹੁੰਦੇ, ਜੋ ਕੁਛ ਕੀਤਾ ਹੁੰਦਾ ਉਹ ਹਮੇਸ਼ਾ ਸਹਿਮਤੀ ਦੇ ਨਾਲ ਕਰਦੇ ਨੇ, ਸਾਰਾ ਕੁਛ ਅਥਾਰਟੀ ਕੋਲ ਸਹਿਮਤੀ ਲੈ ਕੇ ਕਰਦੇ ਨੇ। ਤਾਂ ਜੀ ਇਹ ਕਾਫੀ ਹੱਦ ਤੱਕ ਇੰਡੀਅਨ ਉਨੀ ਗੱਲ ਕਰਨਗੇ ਜਿੰਨੀ ਗੱਲ ਇੰਡੀਅਨ ਸਟੇਟ ਜਰ ਲੈਂਦੀ ਹੈ, ਉਦੋਂ ਗਾਂਹ ਗੱਲ ਨਹੀਂ ਕਰਨਗੇ। ਤੇ ਇੱਥੇ ਦੋ ਕਾਰਨ ਹੋ ਜਾਂਦੇ ਨੇ, ਇੱਕ ਤਾਂ ਇਨਸਿਕਿਉਰਿਟੀ ਵਾਲਾ, ਦੂਸਰਾ ਇਹ ਹੈ ਕਿ ਜਦੋਂ ਇੰਡੀਅਨ ਸਟੇਟ ਨੂੰ ਕਿਸੇ ਵੀ ਤਰ੍ਹਾਂ ਦੇ ਕੋਈ ਚੈਲੰਜ ਦਿਖੂਗਾ ਕਿਸੇ ਬੰਦੇ ਦੇ ਵਿੱਚੋਂ, ਤਾਂ ਉਹ ਫਿਰ ਇਹਨਾਂ ਇਹਨਾਂ ਯੂਨੀਅਨ ਦੇ ਥਰੂ ਕਰਾ ਲਓ, ਇਹਨਾਂ ਲੀਡਰ ਦੇ ਥਰੂ ਕਰਾ ਲਓ ਕਿ ਇਹ ਲੋਕਾਂ ਨੂੰ ਸਾਈਡ ਲਾਈਨ ਕਰਵਾਇਆ ਜਾਂਦਾ ਹੈ, ਉਹ ਬੰਦੇ ਸਾਈਡ ਤੇ ਕੀਤੇ ਜਾਣ, ਤਾਂ ਉਹ ਸਾਫ਼ ਸਾਫ਼ ਦਿਖ ਰਿਹਾ ਇਹਨਾਂ ਨੇ ਜਿਸ ਕਿਸਮ ਦੀ ਸ਼ਬਦਾਵਲੀ ਵਰਤੀ ਹੈ ਲੱਖੇ ਸਿਧਾਣੇ ਤੇ ਦੀਪ ਸਿੱਧੂ ਖਿਲਾਫ਼। ਹੋਰ ਕੋਈ ਤੀਜਾ ਬੰਦਾ ਹੀ ਨਹੀਂ ਆ ਉਹਨਾਂ ਦੇ ਕੱਦ ਦਾ, ਤਾਂ ਉਹ ਦੋ ਹੀ ਨੇ ਹਾਲੇ ਤਾਂ, ਉਹਨਾਂ ਖਿਲਾਫ਼ ਜੋ ਕੁਛ ਕਰ ਰਹੇ ਨੇ ਉਹ ਸਾਫ਼ ਦਿਖ ਰਿਹਾ। ਬਾਕੀ ਇਹਨਾਂ ਦੇ ਆਪਣੇ ਮੰਤਵ ਵੀ ਨੇ, ਜਿੱਦਾਂ ਅੰਦੋਲਨ ਨੂੰ ਸਾਰੀ ਦੁਨੀਆ ਵੇਖ ਰਹੀ ਹੈ ਅਸੀਂ ਵੇਖ ਰਹੇ ਹਾਂ, ਮੈਨੂੰ ਨਹੀਂ ਲੱਗਦਾ ਕਿ ਉਹ 31 ਸੰਯੁਕਤ ਮੋਰਚੇ ਵਾਲੇ ਵੇਖ ਰਹੇ ਨੇ। ਉਹਨਾਂ ਦੇ ਆਪਣੇ ਮਫਾਦ ਨੇ ਜਿਹੜੇ ਕਿ ਸਾਫ਼ ਉਹਨਾਂ ਦੀਆਂ ਗੱਲਾਂ 'ਚ ਝਲਕਦੇ ਨੇ। ਤੇ 26 ਜਨਵਰੀ ਦੇ ਘਟਨਾਕ੍ਰਮ ਤੋਂ ਬਾਅਦ ਕਾਫ਼ੀ ਕੁਝ ਚੇਂਜ ਹੋਇਆ, ਬੜੀ ਤੇਜ਼ੀ ਨਾਲ ਚੇਂਜ ਹੋਇਆ, ਜਿਵੇਂ ਰਕੇਸ਼ ਟਿਕੈਤ ਸੈਂਟਰ ਬਣ ਗਿਆ ਆ, ਜਿਵੇਂ ਗੈਰ ਸਿੱਖਾਂ ਦੀ ਲਾਮਬੰਦੀ ਵਧਣ ਲੱਗੀ, ਖਾਸ ਕਰ ਜਾਟਾਂ ਦੀ ਵਧਣ ਲੱਗੀ ਆ, ਉਹ ਕਾਫੀ ਚੀਜ਼ਾਂ ਇੱਥੇ ਸਾਨੂੰ ਬਹੁਤ ਧਿਆਨ ਨਾਲ ਦੇਖਣਾ ਪਏਗਾ ਕਿ ਮੋਰਚੇ ਦਾ ਸੈਂਟਰ ਕਿੱਧਰ ਨੂੰ ਵੀ ਖਿਸਕ ਸਕਦਾ। 31 ਦੇ ਵਿੱਚ ਵੀ ਤਿੰਨ ਧੜੇ ਨੇ, ਜਿਵੇਂ ਇੱਕ ਤੇ ਉਹ ਆ 15-16 ਦਾ ਜਿਨ੍ਹਾਂ ਨੂੰ ਕਹਿ ਲਓ ਤੁਸੀਂ ਲਿਬਰਲ ਸਿੱਖ ਨੇ, ਉਹਨਾਂ ਦਾ ਕਾਮਰੇਡਾਂ ਨਾਲ ਕੋਈ ਸਿੱਧੇ ਤੌਰ ਤੇ ਵਾਹ ਵਾਸਤਾ ਨਹੀਂ ਆ। 10-11 ਤੇ ਰਾਉਂਡ ਜਿਹੜੀਆਂ ਲੈਫਟ ਦੀਆਂ ਨੇ, ਦੋ ਵਿੱਚ ਉਹਨਾਂ ਦੇ ਰੈਵੋਲਿਊਸ਼ਨਰੀ ਨੇ ਜਿਹੜੀਆਂ, ਤੇ ਉਹਨਾਂ ਸਾਰਿਆਂ ਦੇ ਆਪੋ ਆਪਣੇ ਮਫਾਦ ਨੇ। ਤਾਂ ਇਹਦੇ ਵਿੱਚੋਂ ਫਿਰ ਉਹ ਜਦੋਂ ਆਪਣੇ ਮਫਾਦਾਂ ਦੇ ਗੱਲ ਆ ਜਾਂਦੀ ਹੈ ਤਾਂ ਸੰਗਤ ਦੇ ਤਾਂ ਸਾਂਝੇ ਮਫਾਦ ਨੇ ਕਿ ਅਸੀਂ ਇਹ ਬਿੱਲ ਵਾਪਸ ਕਰਾਉਣੇ ਆ, ਤਾਂ ਉਹਦੇ ਕਰਕੇ ਉਹ ਕਲੈਸ਼ ਦੇਖਣ ਨੂੰ ਮਿਲਦਾ ਆ। ਤਾਂ ਉਹਦੇ ਵਿੱਚੋਂ ਫਿਰ ਉਹੋ ਜਿਹੀ ਲੀਡਰਸ਼ਿਪ ਨਹੀਂ ਨਿਕਲਦੀ ਜਿਹੜੀ ਨਿਕਲਣੀ ਚਾਹੀਦੀ ਆ। ਜਿੰਨਾ ਚਿਰ ਇਹ ਆਪਣੇ ਮਫਾਦ ਅੱਗੇ ਰੱਖਣਗੇ ਤੇ ਨਿੱਜੀ ਹਿੱਤ ਅੱਗੇ ਰੱਖਣਗੇ, ਤਾਂ ਸੰਗਤ ਦੀ ਭਾਵਨਾ ਨੂੰ ਨਹੀਂ ਸਮਝਣਗੇ, ਤਾਂ ਇਹ ਕੁਛ ਹੋਏਗਾ ਜੋ ਕੁਛ ਹੁੰਦਾ ਆ ਰਿਹਾ 2 ਮਹੀਨਿਆਂ ਤੋਂ। ਸੋ ਇਹ ਬੜਾ ਦੁਖਦਾਈ ਗੱਲ ਵਾਪਰ ਰਹੀ ਹੈ। ਇੱਕ ਚੀਜ਼ ਹੋਰ ਬੜੀ ਹੈਰਾਨੀ ਜੀ ਵਾਲੀ ਹੈ, ਮੰਨ ਲਓ ਜਿਵੇਂ ਅਸੀਂ ਇੰਨੀ ਕੁ ਗੱਲ ਕੀਤੀ ਆ ਨਾ, ਤੇ ਸਾਡੇ ਬੰਦੇ ਜਿਹੜੇ ਥੱਲੇ ਸਾਨੂੰ ਸੁਣਨ ਵੇਖਣ ਪੜ੍ਹਨ ਵਾਲੇ ਆਉਂਦੇ, ਉਹ ਕਹਿੰਦੇ ਜੀ ਏਕਤਾ ਦੀ ਗੱਲ ਕਰੋ। ਹੁਣ ਜੇ ਮੰਨ ਲਓ ਕੋਈ ਰੋਗ ਆ ਜੇ, ਤੇ ਜੇ ਡਾਕਟਰ ਜਿਹੜਾ ਉਹ ਸਭ ਤੋਂ ਪਹਿਲਾਂ ਇਹ ਪਤਾ ਲੱਗਦਾ ਨਾ ਵੀ ਲੱਛਣ ਕੀ ਆ ਤੇ ਰੋਗ ਹੈਗਾ, ਤਾਂ ਜੇ ਅਸੀਂ ਨੁਕਸ ਨਹੀਂ ਦੱਸਾਂਗੇ ਤੇ ਫਿਰ ਤੇ ਮੋਰਚਾ ਜੇ ਬੀਤ ਗਿਆ ਫਿਰ ਬਾਅਦ ਚ ਸਾਡੇ ਬੰਦਾ ਇਹ ਕਹਿਣਾ ਜੀ ਹਾਂਜੀ ਪਹਿਲਾਂ ਕਿਉਂ ਨਹੀਂ ਬੋਲੇ। ਸੋ ਇਦਾਂ ਦੀਆਂ ਗੱਲਾਂ ਸਾਹਮਣੇ ਆ ਰਹੀਆਂ ਕਿ ਤੁਹਾਨੂੰ ਇਹ ਲੱਗਦਾ ਵੀ ਜਿਹੜੀਆਂ ਇਸ ਤਰ੍ਹਾਂ ਜੀ ਜਦੋਂ ਆਪਣੇ ਬੰਦੇ ਹੀ ਗੱਲਾਂ ਇਦਾਂ ਦੀਆਂ ਕਰਨ ਲੱਗ ਪੈਂਦੇ ਆ, ਉਹਦੇ ਪਿੱਛੇ ਮੈਨੂੰ ਤਾਂ ਇਹ ਲੱਗਦਾ ਵੀ ਸੰਯੁਕਤ ਮੋਰਚੇ ਦੁਆਲੇ ਦੁਆਲੇ ਜਿੰਨੇ ਵੀ ਪੰਜਾਬ ਦਾ ਮੇਨ ਸਟ੍ਰੀਮ ਮੀਡੀਆ ਵਾ ਉੱਥੇ ਵੀ ਹਾਜ਼ਰੀ ਭਰਦਾ, ਪੰਨੂ ਪੰਧੇਰ ਨੂੰ ਤੇ ਕੋਈ ਵਿਰਲਾ ਵਿਰਲਾ ਹੀ ਕਵਰ ਕਰਦਾ ਜਾਂ ਸਾਡੇ ਵਰਗੇ ਬੰਦੇ ਗੱਲ ਕਰ ਲਈ ਤੇ ਉਹਨਾਂ ਦੀ, ਤੇ ਇਹ ਤਕਰੀਬਨ ਜਿਹੜਾ ਇੱਕ ਕਹਿ ਲਓ ਜਮਵਾੜਾ ਜਿਹਾ ਲੱਗਾ ਹੋਇਆ ਉਹ ਸਾਰਾ ਉੱਧਰ ਹੀ ਲੱਗਾ ਹੋਇਆ ਹਨਾ, ਕਿਉਂਕਿ ਇਸੇ ਚੀਜ਼ ਦਾ ਤਕਰੀਬਨ ਉਹਨਾਂ ਨੂੰ ਫਾਇਦਾ ਹੋਇਆ ਕਿ ਉਹ ਸੈਂਟਰ ਸਟੇਜ ਉੱਤੇ ਆ ਤੇ ਉਸ ਕਰਕੇ ਜੋ ਵੀ ਮਰਜ਼ੀ ਮਨ ਚ ਆਉਂਦਾ ਬੋਲੀ ਜਾ ਰਹੇ ਆ। ਤੇ ਤੁਸੀਂ ਮੀਡੀਆ ਨਾਲ ਵੀ ਜੁੜੇ ਹੋ ਤੇ ਇਹ ਜਿਹੜੀ ਗੱਲ ਆ ਉਹ ਫਿਰ ਕਿੱਦਾਂ ਤੁਰੇ, ਆਪਣੇ ਕੋਲ ਕੀ ਬਚਦਾ ਕਿ ਆਪਾਂ ਕਿਸ ਤਰੀਕੇ ਨਾਲ ਗੱਲ ਕਰੀਏ? ਨਾਲ ਦੀ ਨਾਲ ਮੈਂ ਇਹ ਵੀ ਦੱਸ ਦਿਆਂ ਕਿ ਲੰਘੇ ਦਿਨੀ ਜਦੋਂ ਆਪਾਂ ਸਾਰਿਆਂ ਨੇ ਮਿਹਨਤ ਕੀਤੀ ਹੈ ਕਿ ਨੈਰੇਟਿਵ ਬਦਲਿਆ ਵੀ ਆ, ਤੁਸੀਂ ਹੁਣੇ ਗੱਲ ਕਰਕੇ ਹਟੇ ਹੋ ਕਿ ਘਟਨਾਵਾਂ 26 ਤੋਂ ਬਾਅਦ ਤੇਜ਼ੀ ਨਾਲ ਬਦਲੀਆਂ, ਲੋਕਾਂ 'ਚ ਇੱਕ ਵਾਰ ਤੇ ਨਿਰਾਸ਼ਾ ਜੀ ਇਹਨਾਂ ਨੇ ਭਰ ਦਿੱਤੀ ਜੀ 26 ਵਾਲੀ ਗੱਲ ਨੂੰ ਨਿੰਦ ਨਿੰਦ ਕੇ, ਕੋਈ ਏਡੀ ਗੱਲ ਨਹੀਂ ਹੋ ਗਈ, ਉਹ ਤੇ ਜੇ ਝੰਡਾ ਝੁਲਣਾ ਜਿਹੜਾ ਉਹ ਕੌਮੀ ਸਵੈਮਾਣ ਦੀ ਗੱਲ ਆ। ਫਿਰ ਵੀ ਭਾਈ ਜੁਝਾਰ ਸਿੰਘ ਤੁਸੀਂ ਕਿੱਦਾਂ ਸੋਚਦੇ ਹੋ ਕਿ ਗੱਲ ਜਿਹੜੀ ਆ ਪੰਥ ਦੀ ਵੀ ਅੱਗੇ ਰਹੇ ਤੇ ਜਿਹੜੀ ਅਸਲ ਕਿਸਾਨੀ ਦੀ ਗੱਲ ਜਿੱਥੋਂ ਤੁਰੀ ਉਹ ਤੁਰਾ ਉਹਦੇ ਦੁਆਲੇ ਘੁੰਮਣਾ ਚਾਹੀਦਾ, ਜਾਂ ਉਹ ਕਹਿ ਲਓ ਸੈਂਟਰ 'ਚ ਹੋਵੇ ਤੇ ਉਹਦੇ ਦੁਆਲੇ ਸਾਰੀਆਂ ਗੱਲਾਂ ਘੁੰਮਣ, ਤੇ ਆਪਾਂ ਉਸ ਗੱਲ ਨੂੰ ਦੁਬਾਰੇ ਲੀਹੇ ਲਿਆਉਣ ਵਾਸਤੇ ਕੀ ਕਰ ਸਕਦੇ ਹਾਂ? ਦੇਖੋ, ਪਹਿਲੀ ਗੱਲ ਤੇ ਮੈਂ ਕਲੀਅਰ ਕਰਦਾ ਕਿ ਜਿਹੜੀ ਗੱਲ ਆਉਂਦੀ ਵੀ 26 ਦੀ ਘਟਨਾ ਨੂੰ ਨੁਕਸਾਨ ਹੋਇਆ, ਜਿੰਨੇ ਇੰਟਰਨੈਸ਼ਨਲ ਪੱਧਰ ਤੇ ਮੁੱਦਾ ਚਮਕਿਆ ਉਹ 26 ਤੋਂ ਬਾਅਦ ਚਮਕਿਆ, ਅੰਤਰਰਾਸ਼ਟਰੀ ਕਵਰੇਜ ਉਹ 26 ਦੇ ਘਟਨਾਕ੍ਰਮ ਤੋਂ ਬਾਅਦ ਮਿਲੀ ਆ, ਇਹਦਾ ਦਾਇਰਾ 2-3 ਗੁਣਾ ਵੱਧ ਗਿਆ, ਤੇ ਧੜਾ ਧੜ ਬਲੂ ਟਿਕਸ ਵਾਲੇ ਜਿਹੜੇ ਟਵਿੱਟਰ ਦੇ ਉੱਤੇ ਜਿਹੜੇ ਮਤਲਬ ਅਕਾਊਂਟ ਨੇ ਜਿਨ੍ਹਾਂ ਨੇ ਮਤਲਬ ਅਫੀਸ਼ੀਅਲੀ ਕੋਈ ਮਿਲਿਆ ਹੁੰਦਾ ਟਵਿੱਟਰ ਵੱਲੋਂ ਸ਼ਾਇਦ ਸਟੇਟਸ, ਮੈਨੂੰ ਉਹਦੇ ਬਾਰੇ ਪੂਰੀ ਜਾਣਕਾਰੀ ਨਹੀਂ, ਉਹਨਾਂ ਵੱਲੋਂ ਧੜਾ ਧੜ ਜਿਹੜੇ ਸਟੇਟਸ ਪਾਏ ਜਾ ਰਹੇ ਨੇ ਵੈਰੀਫਾਈਡ ਤੇ ਅਕਾਊਂਟ ਹੁੰਦੇ ਆ ਜੀ। ਹਾਂਜੀ ਹਾਂ, ਵੈਰੀਫਾਈਡ ਅਕਾਊਂਟ ਬਿਲਕੁਲ। ਤੇ ਦੂਸਰੀ ਗੱਲ ਜਿਹੜੀ ਸੰਯੁਕਤ ਮੋਰਚਾ ਸੈਂਟਰਲ ਸਟੇਜ ਕਿਵੇਂ ਬਣਿਆ, ਉਹ ਸੈਂਟਰਲ ਸਟੇਜ ਬਣਨ ਦਾ ਕਾਰਨ ਇਹ ਆ, ਹਾਲਾਂਕਿ ਉਹਨਾਂ ਕੋਲ ਕੋਈ ਅਥਾਰਟੀ ਨਹੀਂ ਆ, ਉਨੀ ਉਹਨਾਂ ਨੇ ਕੋਈ ਉਹਨਾਂ 'ਚ ਗੁਣ ਨਹੀਂ ਹੈ ਕਿ ਉਹ ਜਿਵੇਂ ਸੈਂਟਰਲ ਸਟੇਜ ਬਣਾ ਦਿੱਤੇ ਗਏ,
ਕਲੈਸ਼ ਜਿਹੜੀ ਹੁੰਦੀ ਹੈ ਨਾ, ਜਿੱਥੇ ਕਲੈਸ਼ ਹੁੰਦੀ ਹੈ ਉਹ ਹਮੇਸ਼ਾ ਚੀਜ਼ ਸੈਂਟਰਲ ਪੁਆਇੰਟ ਬਣਦੀ ਹੈ। ਜਿਹੜਾ 27 ਤਰੀਕ ਵਾਲਾ ਕਲੈਸ਼ ਹੋਇਆ ਸਿੰਘੂ ਬਾਰਡਰ ਤੇ, ਜਿਸ ਜਗ੍ਹਾ ਤੇ ਕਲੈਸ਼ ਹੋ ਗਈ ਉਹ ਟਰਾਲੀ ਖੜੀ ਜੋਂਡੀਆ ਟਰੈਕਟਰ ਵਾਲੀ, ਜਿਹਦੇ ਉੱਤੇ ਦੀਪ ਸਿੱਧੂ ਵੀ ਸਵਾਰ ਸੀ, ਜਿਹਦੇ ਉੱਤੇ ਸੰਤਾਂ ਦੀ ਫੋਟੋ ਸੀ ਤੇ ਬਸੰਤੀ ਰੰਗ ਦਾ ਨਿਸ਼ਾਨ ਸਾਹਿਬ ਸੀ। ਪਹਿਲੇ ਹਫ਼ਤੇ ਆਪਾਂ ਦੇਖਿਆ ਉਹ ਰੜੇ ਮੈਦਾਨ ਲੋਕ ਬਹਿੰਦੇ ਰਹੇ ਆ ਤੇ ਉਹ ਟਰਾਲੀ ਤੇ ਸਟੇਜ ਚੱਲਦੀ ਰਹੀ, ਲੋਕਾਂ ਨੇ ਉਹ ਕਲੈਸ਼ ਵਾਲੀ ਜਗ੍ਹਾ ਨੂੰ ਵੇਖਣ ਵਾਸਤੇ ਲੋਕ ਆਉਂਦੇ ਰਹੇ ਤਾਂ ਉਹ ਸੈਂਟਰ ਸਟੇਜ ਬਣ ਗਈ। ਤੇ ਇਹਨਾਂ ਨੇ ਉੱਥੇ ਸਿਆਣਪ ਵਰਤੀ ਚਲਾਕੀ ਵਰਤੀ ਕੁਛ ਕਹਿ ਲਓ, ਇਹਨਾਂ ਨੇ ਸਟੇਜ ਲਾ ਲਈ ਤੇ ਉਹ ਸੰਯੁਕਤ ਮੋਰਚੇ ਦੀ ਸਟੇਜ ਸੈਂਟਰ ਸਟੇਜ ਬਣ ਗਈ, ਜਦੋਂ ਕਿ ਓਡੀ ਹੀ ਲਾਮਬੰਦੀ, ਉਦੋਂ ਵੱਡੀ ਲਾਮਬੰਦੀ ਟਿੱਕਰੀ ਬਾਰਡਰ ਤੇ ਆ ਤੇ ਕਾਫੀ ਲੰਮਾ ਕਾਫਲਾ ਲੈ ਕੇ ਭੰਦੇਰੋ ਨੀ ਉਸ ਤੋਂ ਅੱਗੇ ਬੈਠੇ ਆ ਦਿੱਲੀ ਵਾਲੀ ਸਾਈਡ ਨੂੰ ਮੂੰਹ ਕਰਕੇ, ਜਿਵੇਂ ਇੱਕ ਨਿਹੰਗ ਸਿੰਘ ਕੋਲ ਬੈਠਾ ਹਾਂ। ਤੇ ਉਹਨੇ ਇੰਨੀ ਗੱਲ ਕਹੀ ਜਾਂਦਾ ਉਹ ਮਲੇਸ਼ੀਆ ਨੇ ਤੇ ਦਿੱਲੀ ਵੱਲ ਨੂੰ ਪਿੱਠ ਕੀਤੀ ਆ, ਆਂਦਾ ਬੈਠੇ ਮਝੈਲ ਉਧਰ ਨੂੰ ਮੂੰਹ ਕਰਕੇ ਦਿੱਲੀ ਵੱਲ ਨੂੰ, ਉਹ ਗੱਲ ਆ। ਤੇ ਉੱਥੇ ਉਹ ਨਾ ਕਵਰੇਜ ਵਾਲੀ ਗੱਲ ਹੋ ਗਈ ਵੀ ਉਹ ਕਲੈਸ਼ ਪੁਆਇੰਟ ਨੂੰ ਕਵਰੇਜ ਹਮੇਸ਼ਾ ਵੱਧ ਮਿਲਦੀ, ਉਹ ਕਵਰੇਜ ਵੱਧ ਮਿਲਣ ਕਰਕੇ ਇਹਨਾਂ ਨੇ ਇਹ ਭਰਮ ਪਾਲ ਲਿਆ ਕਿ ਅਸੀਂ 31 ਆ, ਜੋ ਕਰਾਂਗੇ ਇਹ ਕਰਾਂਗੇ। ਤੇ ਇਹ ਗੱਲ ਹੈ ਅਸੀਂ ਦੂਸਰੇ ਲੀਡਰਾਂ ਦੀ ਗੱਲਬਾਤ ਦੇ ਵਿੱਚੋਂ ਵੀ ਝਲਕਿਆ, ਉਹ ਵੀ ਕਹਿੰਦੇ ਆ ਕਿ 31 ਤੋਂ ਬਾਹਰ ਹੋ ਕੇ ਚੱਲਿਆ ਨਹੀਂ ਜਾ ਸਕਦਾ, ਨੈਰੇਟਿਵ ਇਦਾਂ ਦਾ ਸਿਰਜ ਦਿੱਤਾ ਗਿਆ। ਬਾਕੀ ਗੱਲ ਜਿਹੜੀ ਏਕਤਾ ਦੀ ਆਪਣੇ ਲੋਕ ਕਰਦੇ ਨੇ, ਠੀਕ ਆ ਉਹਨਾਂ ਦਾ ਹੀ, ਇਹ ਨਹੀਂ ਕਹਿੰਦੇ ਕਿ ਉਹ ਬੇਈਮਾਨ ਨੇ, ਉਹਨਾਂ ਦੇ ਦਿਲ ਚ ਉਹ ਦਰਦ ਆ ਭਾਵਨਾ, ਉਹਨਾਂ ਨੂੰ ਐਂ ਲੱਗਦਾ ਕਿ ਸ਼ਾਇਦ ਕੁਛ ਅਜਿਹਾ ਕ੍ਰਿਟੀਸਿਜ਼ਮ ਕਰਨ ਦੇ ਨਾਲ ਮੋਰਚੇ ਨੂੰ ਨੁਕਸਾਨ ਹੋ ਸਕਦਾ। ਪਰ ਇੱਕ ਗੱਲ ਹੁੰਦੀ ਆ, ਜਦੋਂ ਤੁਸੀਂ ਕਿਸੇ ਲੀਡਰਸ਼ਿਪ ਨੂੰ ਪਹਿਲਾਂ ਤਾਂ ਅਸੀਂ ਇਸ ਕਰਕੇ ਚੁੱਪ ਰਹਿੰਦੇ ਹਾਂ ਵੀ ਚਲੋ ਕੰਮ ਸ਼ੁਰੂ ਹੋਇਆ ਆ, ਸ਼ੁਰੂ ਹੁੰਦੇ ਜੀ ਕੀ ਖਿਲਾਰਾ ਪਾਉਣਾ ਹੈ, ਰਹਿਣ ਦੋ, ਚੱਲਦਾ ਚੱਲਣ ਦੋ, ਛੇਤੀ ਸਮਾਪਤ ਹੋਵੇ ਤਾਂ ਅਸੀਂ ਆਪਣੇ ਹਿਸਾਬ ਬਾਅਦ ਚੋਂ ਕਰ ਲਾਂਗੇ। ਲੱਖਾ ਸਿਧਾਣਾ ਵੀ ਇਹ ਗੱਲ ਕਹਿੰਦਾ ਰਿਹਾ, ਦੀਪ ਸਿੱਧੂ ਵੀ ਇਹ ਗੱਲ ਕਹਿੰਦਾ ਰਿਹਾ, ਹੋਰ ਵੀ ਕਹਿੰਦੇ ਰਹੇ ਵੀ ਪੰਜਾਬ ਜਾ ਕੇ ਗੱਲ ਕਰਾਂਗੇ, ਪਹਿਲਾਂ ਤਾਂ ਅਸੀਂ ਇਸ ਕਰਕੇ ਚੁੱਪ ਰਹਿੰਦੇ ਹਾਂ। ਫਿਰ ਇੱਕ ਸਮਾਂ ਆਉਂਦਾ ਆ, ਪਹਿਲਾਂ ਵਿਰੋਧ ਹੁੰਦੇ ਜੇ ਗਲਤ ਫੈਸਲਾ ਹੁੰਦਾ ਵਿਰੋਧ ਹੁੰਦਾ, ਸਮਾਂ ਇੱਕ ਆਉਂਦਾ ਅਜਿਹਾ ਜਿੱਥੇ ਲੋਕ ਕਹਿੰਦੇ ਵੀ ਚੱਲੇ ਵਿਰੋਧ ਨਾ ਕਰੋ ਚੁੱਪ ਕਰ ਜਾਓ, ਤੇ ਜਿਸ ਸਟੇਜ ਉਹ ਆਉਂਦੀ ਆ ਕਿ ਲੋਕ ਵਿਰੋਧ ਕਰਨ ਨੂੰ ਹਟ ਜਾਂਦੇ, ਉਹਨਾਂ ਦੀ ਗੱਲਾਂ ਅਕਸੈਪਟ ਕਰਨ ਲੱਗ ਜਾਂਦੇ ਆ, ਉਹ ਇਹ ਖਤਰਨਾਕ ਸਟੇਜ ਹੁੰਦੀ ਆ। ਹਾਲਾਂਕਿ ਉਸ ਸਟੇਜ ਤੇ ਨਹੀਂ ਪਹੁੰਚੇ, ਉਸ ਸਟੇਜ ਤੋਂ ਪਹਿਲਾਂ ਹੀ ਇਹਨਾਂ ਦੇ ਝੱਗੇ ਚੁੱਕੇ ਗਏ ਨੇ, ਇਹਨਾਂ ਨੇ ਕੋਸ਼ਿਸ਼ ਵੀ ਕੀਤੀ ਭਾਂਡੇ ਖੜਕਾਉਣ ਵਾਲੀ ਗੱਲ ਮੰਨੀ ਨਹੀਂ ਗਈ, ਪਹਿਲਾਂ ਵਿਰੋਧ ਹੁੰਦੇ ਰਹੇ, ਫਿਰ ਤਿਰੰਗੇ ਵਾਲੀ ਗੱਲ ਕਾਫੀ ਹੱਦ ਤੱਕ ਲੋਕਾਂ ਨੇ ਮੰਨੀ ਨਹੀਂ, ਉਦੋਂ ਬਾਅਦ ਪਰ 26 ਦੇ ਘਟਨਾਕ੍ਰਮ ਨੇ ਇਹਨਾਂ ਦਾ ਜਿਹੜਾ ਉਹ ਮਨੋਟਨੀ ਇਹਨਾਂ ਬਣਾਈ ਹੋਈ ਸੀ, ਇਹਨਾਂ ਨੇ ਲੋਕਾਂ ਦੇ ਉੱਤੇ ਗਲਬਾ ਪਾਇਆ ਸੀ, ਉਹ ਕਾਫੀ ਹੱਦ ਤੱਕ ਟੁੱਟਾ ਆ। ਤੇ ਇਹਦੇ ਵਿੱਚ ਹੁਣ ਇਹ ਬੋਂਦਲੇ ਫਿਰਨ ਡੇ ਨੇ, ਇਹਨਾਂ ਨੂੰ ਕੋਈ ਪ੍ਰੋਗਰਾਮ ਦੇਣਾ ਨਹੀਂ ਸੁੱਝ ਰਿਹਾ, ਇਹਨਾਂ ਨੇ ਉਸੇ ਹੀ ਉਹ ਬੋਂਦਲੇ ਹੋਇਆ ਨਹੀਂ, ਉਹਨਾਂ ਨੇ ਘਬਰਾਹਟ ਦੇ ਵਿੱਚੋਂ ਹੀ ਉਹ 1 ਮਾਰਚ ਨੂੰ 1 ਫਰਵਰੀ ਨੂੰ ਕੂਚ ਕਰਨਾ ਸੀ ਸੰਸਦ ਦਾ, ਉਹ ਵੀ ਰੱਦ ਕੀਤਾ ਆ। ਉਹ ਵੱਡਾ ਪ੍ਰੈਸ਼ਰ ਸੀ ਗਵਰਨਮੈਂਟ ਦੇ ਉੱਪਰ, ਪਰ ਇਹਨਾਂ ਨੇ ਉਹ ਪ੍ਰੈਸ਼ਰ ਨੂੰ ਜਿਵੇਂ ਦੀ ਮੀਡੀਆ ਨੇ ਕਵਰੇਜ ਦਿੱਤੀ ਉਹ ਚੀਜ਼ ਨੂੰ ਵੇਖਦੇ ਇਹਨਾਂ ਨੇ ਉਹ ਵੀ ਰੱਦ ਕਰ ਲਿਆ, ਤੇ ਹੁਣ ਇਹਨਾਂ ਨੂੰ ਕੋਈ ਸੁੱਝ ਨਹੀਂ ਰਿਹਾ, ਜਿਵੇਂ 6 ਤਰੀਕ ਦਾ ਕੋਈ ਇਫੈਕਟਿਵ ਪ੍ਰੋਗਰਾਮ ਨਹੀਂ ਹੋਊਗਾ ਸਭ ਨੂੰ ਪਤਾ ਆ। ਤਾਂ ਆਉਣ ਵਾਲੇ ਸਮੇਂ 'ਚ ਦੇਖਣ ਵਾਲੀ ਗੱਲ ਹੋਊਗੀ, ਮੈਨੂੰ ਲੱਗਦਾ ਕਿ ਠੀਕ ਹੈ ਏਕਤਾ ਵੀ ਜ਼ਰੂਰੀ ਆ, ਪਰ ਜਿੱਥੇ ਕੰਨ ਖਿੱਚਣੇ ਆ ਉੱਥੇ ਖਿੱਚਣੇ ਚਾਹੀਦੇ ਆ। ਹਾਂਜੀ, ਕੀ ਤੁਹਾਨੂੰ ਇਸ ਤਰ੍ਹਾਂ ਦੀ ਕੋਈ ਜਾਣਕਾਰੀ ਹੈ ਕਿ ਜਿਹੜੀਆਂ ਖੱਬੇ ਪੱਖੀ ਦੋ ਗਰੁੱਪ ਨੇ DSO ਤੇ SFS, ਇਹਨਾਂ ਨੂੰ ਵੀ ਧੱਕੇ ਜਾਣ ਦੇ ਬਾਰੇ ਗੱਲਾਂ ਆਈਆਂ, ਤੁਹਾਨੂੰ ਕੁਛ ਉਸ ਬਾਰੇ ਜਾਣਕਾਰੀ ਹੈ ਵਧੇਰੇ? ਹਾਂਜੀ, ਵੇਖੋ ਇੱਥੇ ਨਾ 9-10 ਨੇ ਲੈਫਟ ਦੀਆਂ ਜਿਹੜੀਆਂ ਜਥੇਬੰਦੀਆਂ, ਤੇ 2 ਅਲੱਗ ਨੇ ਉਹਨਾਂ ਤੋਂ, ਜਿਹੜੀ ਆਜ਼ਾਦ ਕਿਸਾਨ ਕਮੇਟੀ ਦੁਆਬਾ ਹਰਪਾਲ ਸਿੰਘ ਸੰਘਾ ਹੋਣਾ ਵਾਲੀ, ਤੇ ਸੁਰਜੀਤ ਸਿੰਘ ਫੂਲ ਦੀ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ। ਇਹਨਾਂ ਦੋਵਾਂ ਦਾ ਸਟੈਂਡ ਦੂਜੀਆਂ ਜਿਹੜੀਆਂ 10 ਕਾਮਰੇਡਾਂ ਵਾਲੀਆਂ ਉਹਨਾਂ ਤੋਂ ਅਲੱਗ ਵਾ। ਇਹ 2 ਜਥੇਬੰਦੀਆਂ ਚਾਹੁੰਦੀਆਂ ਸੀ ਕਿ ਰਿੰਗ ਰੋਡ ਤੇ ਵੀ ਜਾਇਆ ਜਾਏ, ਇਹ 2 ਜਥੇਬੰਦੀਆਂ ਨੇ ਤਿਰੰਗੇ ਵਾਲੀ ਗੱਲ ਦਾ ਵੀ ਅੰਦਰ ਖਾਤੇ ਵਿਰੋਧ ਕੀਤਾ ਸੀ। ਇਹ ਜਿਵੇਂ ਕਿ ਜਿਵੇਂ ਸਿੱਖਾਂ ਵਾਸਤੇ ਇੰਡੀਅਨ ਸਟੇਟ ਜਿਵੇਂ ਇੱਕ ਆਪਾਂ ਦੇਖਦੇ ਹਾਂ ਕਿ ਦੂਜਾ ਪੱਖ ਵਾ, ਦੂਜੀ ਧਿਰ ਵਾ, ਇਵੇਂ ਇਹ ਵੀ ਇੰਡੀਅਨ ਸਟੇਟ ਨੂੰ ਦੂਜੀ ਧਿਰ ਮੰਨਦੇ ਨੇ। ਤਾਂ ਉਹ ਤੋਂ ਬਾਅਦ ਇਹਨਾਂ ਨੂੰ ਉਹ ਚੀਜ਼ਾਂ ਸਫਰ ਵੀ ਕਰਨੀਆਂ ਪਈਆਂ, ਸਟੇਜ ਤੋਂ SFS ਦਾ ਨਾਂ ਤੱਕ ਬੋਲਿਆ ਗਿਆ, DSO ਇਹਨਾਂ ਦੀ ਜਿਹੜੀ ਸਿਸਟਰ ਪਾਰਟੀ ਹੈ ਉੱਥੇ ਪਟਿਆਲੇ ਯੂਨੀਵਰਸਿਟੀ ਦੇ ਵਿੱਚ, ਉਹਦਾ ਵੀ ਨਾਂ ਬੋਲਿਆ ਗਿਆ। ਤਾਂ ਉਹ ਇਹਨਾਂ ਗੱਲਾਂ ਕਰਕੇ ਉਹਨਾਂ ਨੂੰ ਲੱਗਾ ਕਿ ਇਹ ਸ਼ਾਇਦ ਭੜਕਾ ਰਹੇ ਨੇ, ਦੂਸਰੇ ਪਾਸੇ ਲੈ ਕੇ ਜਾ ਰਹੇ ਨੇ, ਤਾਂ ਕਰਕੇ ਇਹਨਾਂ ਦਾ ਨਾਮ ਉੱਥੇ ਲਿਆ ਗਿਆ। ਬਾਕੀ ਸਿੱਖਾਂ ਦੇ ਪੱਖ ਤੋਂ ਵੀ ਆਪਣੇ ਸਿੱਖਾਂ ਦੀ ਇੱਕ ਗੱਲ ਇਹ ਕਿ ਡੁੱਬਦੇ ਨੂੰ ਸਹਾਰਾ ਦੇ ਦਿੰਦੇ ਆ, ਇੱਥੇ SFS ਬੁਰੀ ਤਰ੍ਹਾਂ ਡੁੱਬਣ ਲੱਗੀ ਸੀ, DSO ਡੁੱਬਣ ਲੱਗੀ ਸੀ, ਉਹਨੂੰ ਫਿਰ ਜੇ ਸਹਾਰਾ ਦਿੱਤਾ ਤੇ ਪੰਥ ਨਹੀਂ ਦਿੱਤਾ, ਜਿਹਦੀ ਪਿੱਠ 'ਚ ਫਿਰ ਛੁਰਾ ਮਾਰਨਗੇ, ਮਾਰਦੇ ਰਹੇ ਨੇ। ਇਹ ਆਪਣੇ ਲੋਕਾਂ ਨੂੰ ਇਸ ਗੱਲ 'ਤੇ ਵੀ ਚਕੰਨੇ ਰਹਿਣਾ ਚਾਹੀਦਾ ਕਿ ਜਦੋਂ ਪੰਥ ਦੇ ਮਾਮਲੇ 'ਚ ਗੱਲ ਆਉਂਦੀ ਆ ਤਾਂ ਇਹ ਭਾਵੇਂ SFS ਹੋਵੇ, ਭਾਵੇਂ DSO ਹੋਵੇ, ਭਾਵੇਂ ਕੋਈ ਵੀ ਕਾਮਰੇਡਾਂ ਦੇ ਧਿਰ ਹੋਵੇ, ਤੁਹਾਡੇ ਨਾਲ ਕਦੀ ਵੀ ਉਹ ਇਮਾਨਦਾਰੀ ਨਾਲ ਤੁਹਾਡੇ ਨਾਲ ਪੇਸ਼ ਨਹੀਂ ਆਏਗੀ। ਉੱਥੇ ਇਹਨਾਂ ਦੀ ਗਰਾਰੀ ਫਿਰ ਇੱਥੇ ਫਸਣੀ ਆ ਕੇ ਕਿ ਸਿੱਖ ਇੱਕ ਕੌਮ ਨਹੀਂ ਆ, ਪੰਜਾਬੀ ਕੌਮ ਵਾ, ਸਿੱਖ ਇੱਕ ਧਰਮ ਹੋ ਸਕਦਾ ਤੇ ਧਰਮ ਦਾ ਰਾਜ ਕਦੀ ਹੋ ਨਹੀਂ ਸਕਦਾ। ਰਾਜ ਜੇ ਮਿਲੇ ਤੇ ਇੱਕ ਕੌਮ ਨੂੰ ਮਿਲੇ ਤੇ ਉੱਥੇ ਉਹ ਪੰਜਾਬੀ ਕੌਮ ਵਾਲੇ ਮਸਲੇ ਤੇ ਤੁਹਾਡੇ ਨਾਲ ਡਾਂਗ ਖੜਕਾਉਣਗੇ, ਭਾਵੇਂ ਅੱਜ ਖੜਕਾ ਲੈਣ ਭਾਵੇਂ ਕੱਲ ਖੜਕਾ ਲੈਣ। ਅੱਜ ਜਿੰਨੇ ਵੀਰ ਭਰਾ ਸਾਡੇ SFS ਦਾ ਸਾਥ ਦੇ ਰਹੇ ਨੇ, ਠੀਕ ਆ, ਜਿਹਦੇ ਨਾਲ ਧੱਕਾ ਹੁੰਦਾ ਸਾਥ ਦੇਣਾ ਬਣਦਾ, ਪਰ ਤੁਸੀਂ ਭਵਿੱਖ ਦੇ ਵਿੱਚ ਵੇਖ ਕੇ ਚੱਲੋ ਕਿ ਤੁਸੀਂ ਆਪਣੇ ਪੈਰਾਂ 'ਤੇ ਕੋਈ ਕੰਡੇ ਤਾਂ ਨਹੀਂ ਬੀਜ ਰਹੇ। ਉਹ ਚੀਜ਼ਾਂ ਉਹਨਾਂ ਨਾਲ ਕਲੀਅਰ ਕਰੋ, ਜੇ ਤੁਸੀਂ ਅੱਜ ਉਹਨਾਂ ਦੀ ਮਦਦ ਕਰ ਰਹੇ ਹੋ ਕਰੋ।
ਜਿਹੋ ਜਿਹੇ ਧਰਮ ਆਧਾਰਿਤ ਰਾਜ ਦੁਨੀਆ 'ਚ ਚੱਲੇ ਨੇ ਉਹ ਕੋਈ ਸਾਡੇ ਤੇ ਥੋੜਾ ਜ਼ਿੰਮੇਵਾਰੀ ਹੈ ਕਿ ਅਸੀਂ ਸਾਡੇ ਕਰਕੇ ਚੱਲਣ ਜਰ ਸਾਡੇ ਦਾ ਸਾਡਾ ਇੱਕੋ ਵਾਰੀ ਚੱਲਿਆ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਉਹਦੇ ਬਾਰੇ ਗੱਲ ਕਰੋ ਤਾਂ ਉਹਦੇ 'ਚ ਛੱਤੀ ਨੁਕਸ ਕੱਢਣ ਬਹਿਣਗੇ ਚੇਚਾ ਨਾਵਲ ਲਿਖੇ ਗਏ ਉਸ ਰਾਜ ਨੂੰ ਭੰਡਣ ਵਾਸਤੇ ਕਿਉਂਕਿ ਸਿੱਖ ਧਰਮ ਦੇ ਵਿੱਚ ਕੋਈ ਇਹਨਾਂ ਨੂੰ ਉਹੋ ਜਿਹਾ ਨੁਕਸ ਨਹੀਂ ਲੱਭਦਾ ਕਿ ਉਹਦੇ ਦਾ ਰਾਜ ਦੇ ਵਿੱਚ ਕੋਈ ਨੁਕਸ ਕੱਢਿਆ ਜਾ ਸਕੇ ਫਿਰ ਬਿਰਤਾਂਤ ਘੜੇ ਗਏ ਕਵਿਤਾਵਾਂ ਰਾਹੀਂ ਘੜੇ ਗਏ ਨਾਵਲ ਰਾਹੀਂ ਘੜੇ ਗਏ ਝੂਠਾ ਇਤਿਹਾਸ ਲਿਖ ਕੇ ਘੜੇ ਗਏ ਇੱਕ ਜਮਾਤ ਲੱਗੀ ਹੋਈ ਆ ਤਾਂ ਮੈਂ ਕਹਿਣਾ ਚਾਹੁੰਦਾ ਆਪਣੇ ਸਿੱਖ ਭਰਾਵਾਂ ਨੂੰ ਜਿਹੜੇ ਅੱਜ SFS ਦਾ ਸਾਥ ਦੇ ਰਹੇ ਨੇ ਚੰਗੀ ਗੱਲ ਦਓ ਅਸੀਂ ਵੀ ਦਵਾਂਗੇ ਪਰ ਉਹਨਾਂ ਕੋਈ ਸਪਸ਼ਟੀਕਰਨ ਮੰਗੋ ਕਿ ਉਹ ਤੁਹਾਡੇ ਧਰਮ ਆਧਾਰਿਤ ਰਾਜ ਨਾਲ ਸਹਿਮਤ ਨੇ ਕਿ ਨਹੀਂ ਜੇ ਨਹੀਂ ਨੇ ਤਾਂ ਕਿਉਂ ਨਹੀਂ ਨੇ ਇਹ ਗੱਲ ਦਾ ਮੈਂ ਕਹਿਣ ਇਹ ਤੁਸੀਂ ਚੰਗੇ ਵਧੀਆ ਕਿ ਮੈਨੂੰ ਲੱਗਾ ਕਿ ਤੁਸੀਂ ਸਵਾਲ ਕੀਤਾ ਹੈ ਇਹ ਗੱਲ ਸਪਸ਼ਟ ਹੋਣੀ ਚਾਹੀਦੀ ਸਾਡੇ ਮਨਾਂ 'ਚ ਵੀ ਜਿਹਨੂੰ ਅੱਜ ਜਿਹੜੇ ਬੂਟੇ ਨਾਲ ਅੱਜ ਅਸੀਂ ਪਾਣੀ ਪਾ ਰਹੇ ਤੁਹਾਨੂੰ ਫਲ ਕੀ ਦੇਵੇਗਾ ਗੱਲ ਇਹ ਆ ਕਿ ਵਿਚਾਰਕ ਵਖਰੇਵਾਂ ਹੋਣਾ ਹੋਰ ਗੱਲ ਆ, ਜਿਹੜੀ ਗੱਲ ਤੁਸੀਂ ਕਹਿ ਚੁੱਕੇ ਹੋ ਉਸ ਪਾਸੇ ਜਾ ਰਹੀ ਹੈ ਕਿ ਸਾਨੂੰ ਬਰਦਾਸ਼ਤ ਨਹੀਂ ਕਰਦੇ। ਬਿਲਕੁਲ ਜੀ ਬਿਲਕੁਲ ਕਦੀ ਵੀ ਨਹੀਂ ਕਰਦੇ ਬਾਕੀ ਹੋਰ ਸਾਨੂੰ ਸਾਰੀ ਦੁਨੀਆ ਸੁਣ ਰਹੀ ਆ, ਤਕਰੀਬਨ ਸਾਰੇ ਸੰਸਾਰ ਚੋਂ ਹੀ ਲੋਕ ਜੁੜ ਜਾਂਦੇ ਜਦੋਂ ਇੱਥੇ ਆਪਾਂ ਸੋਸ਼ਲ ਮਾਧਿਅਮ ਤੇ ਗੱਲ ਕਰਦੇ ਹਾਂ। ਤਕਰੀਬਨ ਆਪਾਂ ਬਹੁਤ ਹੀ ਲੰਮੀ ਗੱਲ ਨਹੀਂ ਕਰਨੀ, ਛੇਤੀ ਨਬੇੜ ਦੇਣੀ ਆ ਤੇ ਰਾਤ ਦਾ ਵੇਲਾ ਵਾ, ਤੁਸੀਂ ਵੀ ਆਰਾਮ ਕਰਨਾ ਹੋਊਗਾ। ਗੱਲ ਇਹ ਆ ਕਿ ਲੋਕ ਫਿਰ ਕੀ ਕਰਨ, ਲੋਕ ਕਿਸ ਤਰੀਕੇ ਦਾ ਦਬਾਅ ਜਿਹੜਾ ਵਾ ਇਸ ਸੋ ਕਾਲਡ ਸੰਯੁਕਤ ਮੋਰਚਾ ਜਿਹੜਾ ਵਾ ਉਹਦੇ ਤੇ ਬਣਾਉਣ ਜਿਹਦੇ ਨਾਲ ਸਾਡੀ ਫਤਿਹ ਆ ਹੋਰ ਨੇੜੇ ਆਵੇ। ਬਾਕੀ ਹੁਣ ਤੱਕ ਜੋ ਚੱਲ ਰਿਹਾ ਉਹਦੇ ਨਾਲ ਤਾਂ ਫਤਿਹ ਜਿਹੜੀ ਆ ਹੋਰ ਦੂਰ ਹੁੰਦੀ ਜਾਂਦੀ ਆ, ਜਿਵੇਂ ਗੱਲ ਨੂੰ ਲਮਕਾਉਣ ਲੱਗ ਪਏ ਕਿ ਜੇ ਸਾਨੂੰ ਸਾਲ ਵੀ ਬਹਿਣਾ ਪਵੇ ਅਸੀਂ ਬਹਾਂਗੇ ਜੀ, ਤੇ ਸਰਕਾਰ ਤੇ ਕੋਈ ਦਬਾਅ ਨਹੀਂ ਬਣਾ ਰਹੇ, ਫਾਰਮੈਲਿਟੀਜ਼ ਜੀਆਂ ਕਰ ਰਹੇ ਆ, ਏਦਾਂ ਦੇ ਗੱਲ ਕਿਸੇ ਕੰਡੇ ਬੰਨੇ ਲੱਗਣੀ ਨਹੀਂ। ਤੇ ਜਿਹੜੇ ਬਹੁਤੇ ਸ਼ਹਿਜ਼ਾਦੇ ਅੱਗੇ ਲੱਗੇ ਹੋਏ ਆ ਉਹ ਤਾਂ ਹੋਟਲਾਂ 'ਚ ਰਾਤਾਂ ਕੱਟਦੇ ਆ, ਤੇ ਆਮ ਬੰਦਾ ਤੇ ਟਰਾਲੀ 'ਚ ਪਿਆ ਪਤਾ ਨਹੀਂ ਕਦੋਂ ਹੱਲਾ ਹੋ ਜਾਣਾ, ਕਿਉਂਕਿ ਜੋ ਪਿੱਛੇ ਤੁਸੀਂ ਵੇਖਿਆ BJP ਤੇ ਉਹਦੇ ਜਿਹੜੇ ਅੱਗੇ ਵਰਕਰਸ ਗੁੰਡਿਆਂ ਦੇ ਰੂਪ 'ਚ ਆਏ, ਪੁਲਿਸ ਉਹਨਾਂ ਨਾਲ ਰਲੀ ਹੋਈ ਸੀ, ਲੋਕਾਂ ਨੂੰ ਟਾਰਗੇਟ ਕੀਤਾ, ਬੇਵਜ੍ਹਾ ਬਿਨਾਂ ਉਕਸਾਹਟ ਦੇ ਜਿਹੜੇ ਹਮਲੇ ਹੋਏ। ਸੋ ਇਹ ਇਸ ਤਰੀਕੇ ਦਾ ਨਾਂ ਤਾਂ ਕੋਈ ਮਲਾਲ ਦਿਸਦਾ ਉਹਨਾਂ ਦੇ ਚਿਹਰਿਆਂ ਤੇ, 150 ਤੋਂ ਵੱਧ ਜਿਹੜੇ ਬੰਦੇ ਆ, 200 ਦੇ ਕਰੀਬ ਮੰਨ ਲਿਆ ਜਾਂਦਾ ਇੱਕ ਵੱਡਾ ਅੰਕੜਾ ਕਿ ਬੰਦੇ ਕੁਰਬਾਨੀ ਕਰ ਚੁੱਕੇ ਉਹ ਸਰੀਰ ਤੌਰ ਤੇ ਇਸ ਮੋਰਚੇ ਦੌਰਾਨ ਹੀ ਚੱਲ ਵਸੇ ਆ, ਤੇ ਕੋਈ ਗੱਲ ਦਿਸਦੀ ਨਹੀਂ ਕਿ ਜਿਵੇਂ ਹੁਣ ਇੰਨੇ ਕੇਸ ਦਰਜ ਹੋਏ ਤੇ ਉਹ ਬੜੇ ਪੋਲੇ ਜਿਹੇ ਤਰੀਕੇ ਨਾਲ ਕਹਿ ਰਹੇ ਵੀ ਹਾਂਜੀ ਵਾਪਸ ਹੋਣੇ ਚਾਹੀਦੇ ਇੱਦਾਂ ਉਦਾਂ, ਪਰ ਕੋਈ ਗੱਲ ਹੁੰਦਾ ਨਾ ਇੱਕ ਠੋਕਵੀਂ ਗੱਲ ਉਹ ਨਹੀਂ ਹੋ ਰਹੀ। ਤੇ ਇਸ ਭਵਿੱਖ ਬਾਰੇ ਫਿਰ ਆਪਾਂ ਲੋਕਾਂ ਨੂੰ ਕੁਝ ਗੱਲਾਂ ਦੱਸੀਏ ਜੀ, ਉਹ ਕਿਵੇਂ ਦਾ ਦਬਾਅ ਬਣਾਉਣ। ਪਹਿਲੀ ਗੱਲ ਤੇ ਲੋਕਾਂ ਨੂੰ ਸਾਡੀ ਸਮਝ ਜਿਹੜੀ ਆ ਥੋੜੀ ਜਿਹੀ ਔਖ ਨਾਲ ਆਉਂਦੀ ਹੈ ਵੀ ਖੋਰੇ ਵੱਖਰਾ ਵਿਚਾਰ ਰੱਖਦੇ, ਇਦਾਂ ਨਹੀਂ ਗਾ ਜੀ, ਅਸੀਂ ਬਿਲਕੁਲ ਇਸ ਕਿਸਾਨੀ ਮੋਰਚੇ ਦੀ ਜਿੱਤ ਚਾਹੁੰਦੇ ਹਾਂ, ਇਸ ਨੂੰ ਸਮਰਪਿਤ ਹੋ ਕੇ ਹੀ ਇਹ ਗੱਲਾਂ ਬਾਤਾਂ ਕਰ ਰਹੇ ਹਾਂ, ਪਰ ਜਿਹੜੇ ਕੋਈ ਨੁਕਸ ਦੱਸ ਰਹੇ ਹਾਂ ਨੁਕਸਾਂ ਨੂੰ ਅਕਸੈਪਟ ਕਰੋ, ਉਹਦੇ ਤੇ ਤੁਸੀਂ ਉਹ ਦਬਾਅ ਬਣਾਓ ਤਾਂ ਜੋ ਗੱਲ ਅੱਗੇ ਤੁਰੇ। ਸੋ ਭਾਈ ਜੁਝਾਰ ਸਿੰਘ, ਦਬਾਅ ਦੀ ਗੱਲ ਕਰੀਏ ਕਿ ਕਿਵੇਂ ਦਾ ਦਬਾਅ ਬਣੇ ਸੋਸ਼ਲ ਮਾਧਿਅਮ ਰਾਹੀਂ ਜਾਂ ਉੱਥੇ ਬੈਠੇ ਬੰਦਿਆਂ ਰਾਹੀਂ। ਹਾਂਜੀ, ਦਬਾਅ ਮੈਨੂੰ ਲੱਗਦਾ ਕਿ ਕਾਫੀ ਹੱਦ ਤੱਕ ਲੋਕਾਂ ਬਣਾਇਆ ਵੀ ਹੋਇਆ। ਪਹਿਲੀ ਗੱਲ ਤਾਂ ਉਹਨਾਂ ਨੂੰ ਅਕਾਊਂਟੇਬਲ ਬਣਾਇਆ ਜਾਵੇ, ਉਹਨਾਂ ਨੂੰ ਸਰਪ੍ਰਸਤ ਨਾ ਮੰਨਿਆ ਜਾਵੇ ਮੋਰਚੇ ਦਾ, ਉਹਨਾਂ ਦੇ 31 ਜੇ ਲੋਕਾਂ ਨੇ ਅੱਗੇ ਲਾਏ ਨੇ ਤਾਂ ਉਹਨਾਂ ਦੀ ਜ਼ਿੰਮੇਵਾਰੀ ਵੀ ਆ। ਦੂਜੀ ਗੱਲ, ਹਾਂਜੀ ਲੋਕਾਂ ਨੂੰ ਇੱਕ ਫੋਲਡਰ ਦੇ ਤੌਰ ਤੇ ਨਾ ਵੇਖਣ ਵੀ ਹਾਂ ਇਹ ਬਾਲਣਿਆਂ ਨੂੰ ਇਹ ਅੰਦੋਲਨ 'ਚ ਝੋਕਣਾ ਆ। ਲੋਕਾਂ ਦੇ ਇਹਨਾਂ ਨੇ ਕਹਿ ਕੇ ਮਾਵਾਂ ਦੇ ਪੁੱਤ ਮੰਗਵਾਏ ਸੀ, ਅਸੀਂ ਦੇਖਿਆ ਕਿ ਸਟੇਟ ਨੇ ਕਿੰਨਾ ਸਾਡੇ ਲੋਕਾਂ ਦੇ ਵਿੱਚ ਟੈਰਰ ਕ੍ਰੀਏਟ ਕੀਤਾ ਹੋਇਆ ਹੈ, ਜਿਹੜਾ ਕਿ ਇੱਕ ਦੋ ਤਿੰਨ ਦਹਾਕਿਆਂ ਤੋਂ ਬਾਅਦ ਟੁੱਟਾ ਹੈ। ਲੋਕਾਂ ਨੇ ਆਪਣੇ ਬੱਚੇ ਤੋਰੇ ਨੇ ਅੰਦੋਲਨ ਵਾਸਤੇ, ਤਾਂ ਜਿਵੇਂ ਇਹਨਾਂ ਨੇ ਦੁਬਾਰਾ ਛੱਡੇ ਅੱਜ ਨਵਰੀਤ ਸਿੰਘ ਹੋਣਾ ਦਾ ਭੋਗ ਸੀ, ਤਾਂ ਮੈਨੂੰ ਨਹੀਂ ਲੱਗਦਾ ਕਿ ਇਹਨਾਂ ਨੇ ਕਿਸੇ ਨੇ ਸ਼ਰਧਾਂਜਲੀ ਦਿੱਤੀ ਹੋਊ। ਸੰਯੁਕਤ ਮੋਰਚੇ ਦੀ ਸਟੇਜ ਤੋਂ ਚਲੋ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਉਹਨਾਂ ਦੇ ਭੋਗ ਆਤਮਾ ਦੀ ਸ਼ਾਂਤੀ ਲਈ ਸਮਾਗਮ ਕਰਵਾਇਆ, ਪਰ ਇਧਰੋਂ ਕੋਈ ਜਦੋਂ ਕਿ ਇਹਨਾਂ ਦੀ ਕਾਲ ਸੀ ਸਾਡੇ ਕੋਲ, ਹਰ ਹਰ ਆਗੂ ਦੀ ਵੀਡੀਓ ਪਈ ਜਿਹਦੇ ਵਿੱਚ ਇਹਨਾਂ ਨੇ ਬੜਕਾਂ ਮਾਰੀਆਂ, ਲਾਲ ਕਿਲੇ ਦਾ ਨਾਮ ਲੈ ਕੇ ਇਹਨਾਂ ਨੇ ਬੜਕਾਂ ਮਾਰੀਆਂ ਆ, ਪਰੇਡ ਕਰਨ ਦੀ ਗੱਲ ਕੀਤੀ ਆ, ਤੇ ਲੋਕ ਉਸ ਭਾਵਨਾ ਨਾਲ ਆਏ ਜਿਵੇਂ ਇਹਨਾਂ ਨੇ ਹੱਥ ਝੜੇ ਆ। ਪਹਿਲੀ ਗੱਲ ਤਾਂ ਇਸ ਗੱਲ ਦੀ ਖਿਚਾਈ ਕਰਨੀ ਬਣਦੀ ਆ। ਦੂਜੀ ਗੱਲ ਹੈ, ਬਾਰ ਬਾਰ ਕਹਿੰਦੇ ਰਹੇ ਕਿ ਜਿੰਨੀ ਪਿੱਛੇ ਨੂੰ ਪਤਾ ਵੀ ਲੱਗਾ ਸੀ ਕਿ ਇਹਨਾਂ ਦੇ ਵਿੱਚ ਚਰਚਾ ਚੱਲੀ ਆ ਕਿ ਜਿਹੜੇ ਲੋਕ ਸੰਘਰਸ਼ ਦੇ ਵਿੱਚ ਮਾਰੇ ਗਏ ਨੇ ਉਹਨਾਂ ਤੱਕ ਉਹ ਜਿਹੜੀ ਰਕਮ ਇਕੱਠੀ ਹੋਈ ਹੈ ਸਟੇਜ ਤੇ ਪਹੁੰਚਾਈ ਜਾਵੇ, ਦੱਸਣ ਕਿ ਕਿੰਨੇ ਲੋਕਾਂ ਤੱਕ ਪਹੁੰਚਾਈਏ, ਇਹਨਾਂ ਨੂੰ ਹਰ ਗੱਲ ਨੂੰ ਲੈ ਕੇ ਇਹਨਾਂ ਨੂੰ ਅਕਾਊਂਟੇਬਲ ਬਣਾਇਆ ਜਾਵੇ, ਸਵਾਲ ਕੀਤੇ ਜਾਣ। ਤੇ ਇਸ ਤੋਂ ਇਲਾਵਾ ਜਿਹੜੀ ਗੱਲ ਆ ਹਾਂ ਜਾਂ ਨਾ ਵਾਲੀ, ਉਹਨੂੰ ਇੱਕ ਵਾਰੀ ਇਹ ਬੈਠ ਕੇ ਵਿਚਾਰਨ ਕਿ ਇਹਦੇ ਵਿੱਚ ਲੈਣਾ ਕੀ ਚਾਹੁੰਦੇ ਆ। ਇੱਕ ਹੋਰ ਗੱਲ, ਜਿਵੇਂ ਜਿੰਨੇ ਵੀ ਲੋਕ ਬੈਠੇ ਨੇ ਅੱਜ ਪੰਜਾਬ ਦੀਆਂ, ਤੁਸੀਂ ਫਰਦਾਂ ਕੱਢ ਕੇ ਦੇਖ ਲਓ, 70-80% ਲਾਲ ਲੀਕ ਵੱਜੀ ਹੁੰਦੀ ਆ, ਕਰਜ਼ਾ ਲੋਕਾਂ ਦੇ ਸਿਰ ਚੜਿਆ ਹੁੰਦਾ ਆ, ਪਰ ਇਹਨਾਂ ਨੇ ਉਹ ਕਰਜ਼ੇ ਵਾਲੀ ਮੰਗ ਸ਼ਾਮਿਲ ਕਿਉਂ ਨਹੀਂ ਕੀਤੀ। ਸਭ ਤੋਂ ਵੱਡੀ ਹੈਰਾਨੀ ਦੀ ਗੱਲ ਇਹ, ਜੇ ਅੱਜ ਕਰਜ਼ੇ ਵਾਲੀ ਮੰਗ ਸ਼ਾਮਿਲ ਕਰਦੇ ਤਾਂ ਲਾਮਬੰਦੀ ਹੋਰ ਵੱਧ ਸਕਦੀ ਆ।
ਜਦੋਂ ਕਿ ਇੰਡਸਟਰੀਅਲਿਸਟ ਦਾ ਕਰਜ਼ਾ ਸਰਕਾਰ ਇੱਕ ਮੁਸ਼ਤ ਮਾਫ ਕਰਦੀ ਆ ਉਹਨੂੰ ਐਨਪੀਏ ਨਾਨ ਪਰਫਾਰਮਿੰਗ ਐਸੈਟ ਬਣਾ ਕੇ 50 ਸਾਲ ਦੇ ਵਿੱਚ ਪਾ ਦਿੰਦੀ ਆ ਕਿ ਉਹ ਵਿਆਜ ਤਾਂ ਇੱਕੋ ਵਾਰੀ ਮਾਫ ਹੋ ਜਾਂਦਾ, ਜਿਹੜੀ ਮੂਲ ਵਾ ਉਹ 10 ਸਾਲਾਂ ਜਾਂ 15 ਸਾਲਾਂ ਜਾਂ 20 ਸਾਲਾਂ ਬਾਅਦ ਮਾਫ ਹੋ ਜਾਂਦਾ। ਅਜਿਹੀ ਸ਼ਰਤ ਵਿੱਚ ਕਿਉਂ ਨਹੀਂ ਰੱਖੀ ਗਈ ਜਦੋਂ ਕਿ ਇਹ ਸਾਰੀਆਂ ਯੂਨੀਅਨਾਂ ਉਹਨਾਂ ਇਲਾਕਿਆਂ 'ਚ ਕੰਮ ਕਰਦੀਆਂ ਜਿੱਥੇ ਲੋਕ ਖੁਦਕੁਸ਼ੀਆਂ ਕਰਜ਼ੇ ਕਰਕੇ ਲੱਖ ਲੱਖ, ਦੋ ਦੋ ਲੱਖ, ਤਿੰਨ ਤਿੰਨ ਲੱਖ ਰੁਪਏ ਖੁਦਕੁਸ਼ੀਆਂ ਕਰ ਜਾਂਦੇ? ਅਜਿਹੀਆਂ ਮੰਗਾਂ ਹਾਂਜੀ ਸ਼ਾਮਲ ਕਰਨ ਲਈ ਇਹਨਾਂ 'ਤੇ ਦਬਾਅ ਬਣਾਇਆ ਜਾਵੇ ਤਾਂ ਜੋ ਕੁਛ ਤਾਂ ਸਰਕਾਰ ਮੰਨੇ, ਸਰਕਾਰ ਨੂੰ ਕੁਛ ਤਾਂ ਫੀਜੀਬਲ ਦਿਖੇ ਸਮਝੌਤੇ ਦੇ ਵਿੱਚ, ਜੋ ਤੁਸੀਂ ਉਹ ਤਿੰਨਾਂ ਤੋਂ ਇਲਾਵਾ ਕੋਈ ਓਡੀ ਮੰਗ ਰੱਖੀ ਹੋਈ ਨਹੀਂ ਕਿਸੇ ਚੱਜ ਢੰਗ ਦੇ ਨਾਲ, ਤਾਂ ਇਹਨਾਂ ਸਾਰੀਆਂ ਚੀਜ਼ਾਂ ਬਾਰੇ ਲੋਕਾਂ ਨੂੰ ਧਿਆਨ ਦਿਵਾਉਣਾ ਚਾਹੀਦਾ, ਇਹਨਾਂ ਦਾ ਫੋਨ ਕਾਲ ਦੇ ਉੱਤੇ ਇਹਨਾਂ ਨਾਲ ਗੱਲ ਕਰਨੀ ਚਾਹੀਦੀ, ਜਿੱਥੇ ਤੱਕ ਲੋਕਾਂ ਦੀ ਅਪਰੋਚ ਹੈਗੀ ਇਹਨਾਂ ਦਾ ਕਰਨੀ ਚਾਹੀਦੀ ਕਿ ਇਹ ਚੀਜ਼ਾਂ ਵਿੱਚ ਸ਼ਾਮਲ ਕੀਤੀਆਂ ਜਾਣ। ਜਿਵੇਂ ਕੱਲ ਜੀਂਦ ਦੀ ਖਾ ਪੰਚਾਇਤ ਨੇ ਨਾਲ ਦੋ ਤਿੰਨ ਚੀਜ਼ਾਂ ਐਡੀਸ਼ਨਲ ਹੋਰ ਵਿੱਚ ਐਡ ਕੀਤੀਆਂ ਨੇ, ਫਿਰ ਜਿੰਨੇ ਮੁੰਡੇ ਨੇ ਉਹਨਾਂ ਦੇ ਪਰਚੇ ਹੋਏ ਨੇ ਜਾਂ ਗ੍ਰਿਫਤਾਰ ਹੋਏ ਨੇ, ਰਿਹਾਈ ਦੀ ਗੱਲ ਆ, ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੀ ਗੱਲ ਆ, ਇਹ ਸਾਰੀਆਂ ਚੀਜ਼ਾਂ ਨੇ। ਇਹਨਾਂ ਸਾਰੀਆਂ ਚੀਜ਼ਾਂ ਬਾਰੇ ਮੈਨੂੰ ਲੱਗਦਾ ਕਿ ਧਿਆਨ, ਕਰਜ਼ੇ ਵਾਲੇ ਮਾਮਲੇ 'ਚ ਤਾਂ ਖਾਸ ਕਰਕੇ ਧਿਆਨ ਦੇਣਾ ਚਾਹੀਦਾ ਜੀ। ਜੀ ਜੀ ਮੈਨੂੰ ਲੱਗਦਾ ਕਿ ਗੱਲਬਾਤ ਆਪਾਂ ਸਵਾਲ ਰੂਪ 'ਚ ਉੱਤਰ ਰੂਪ 'ਚ ਕਰ ਹੀ ਲਈ ਆ। ਆਖਿਰ ਦੇ ਵਿੱਚ ਇੱਕ ਕਮੈਂਟ ਆਇਆ ਸੀ, ਮੈਂ ਉਸ ਗੱਲ ਤੇ ਆਪਣਾ ਵਿਚਾਰ ਪ੍ਰਗਟਾਉਣਾ ਚਾਹੁੰਦਾ ਦੀਪ ਸਿੱਧੂ ਬਾਰੇ। ਵੀਰ ਦੀਪ ਸਿੱਧੂ ਨੂੰ ਮੈਂ ਪਵਨਪ੍ਰੀਤ ਸਿੰਘ ਬੜੀ ਜ਼ਿੰਮੇਵਾਰੀ ਨਾਲ ਕਹਿ ਰਿਹਾ ਕਿ ਅਸੀਂ ਫੁੱਲ ਹਮਾਇਤ ਕਰਦੇ ਹਾਂ। ਦੀਪ ਸਿੱਧੂ ਜਿੰਨਾ ਕਿ ਜਾਣਕਾਰੀ ਸਾਡੇ ਤੱਕ ਪਹੁੰਚੀ ਕਿ ਝੰਡਾ ਚੜ੍ਹਨ ਤੋਂ ਬਾਅਦ ਲਾਲ ਕਿਲੇ ਤੇ ਪਹੁੰਚੇ, ਉੱਥੇ ਸਿੱਖ ਜਜ਼ਬੇ ਦੇ ਵਿੱਚ ਉਹਨਾਂ ਨੇ ਜਿਹੜਾ ਸਾਡਾ ਬੋਲਾ ਹੀ ਆ, ਝੂਲ ਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ, ਉਹ ਗਾਇਆ। ਤੇ ਬਾਅਦ ਵਿੱਚ ਸਰਕਾਰੀ ਕਾਰਵਾਈ ਜਿਹੜੀ ਉਹ ਤੇ ਹੋਣੀ ਹੋਣੀ ਸੀ, ਜਾਂ ਜਿਹੜਾ ਇਹ ਨਫ਼ਰਤ ਉਹਨਾਂ ਦੇ ਖਿਲਾਫ਼ ਸਟੇਜ ਤੋਂ ਫੈਲਾਈ ਗਈ ਜਾਂ ਲੋਕਾਂ 'ਚ ਬੜੀ ਭਰੀ ਗਈ, ਉਹ ਬਿਲਕੁਲ ਗਲਤ ਹੋਈ ਆ। ਦੀਪ ਸਿੱਧੂ ਤੇ ਜਿਹੜਾ ਮੁਕੱਦਮਾ ਵਾ ਬਿਲਕੁਲ ਨਜਾਇਜ਼ ਆ, ਜਦੋਂ ਹੁਣ ਪੈ ਹੀ ਗਿਆ ਤੇ ਹੁਣ ਫਿਰ ਫੇਸ ਤਾਂ ਕਰਨਾ ਹੀ ਪੈਣਾ ਨਾ, ਕਿਉਂਕਿ ਜਿਹੜੇ ਜੂਨੀਅਰ ਲੀਡਰਸ ਨੇ ਉਹਨਾਂ 'ਚ ਉਹ ਦਮ ਨਹੀਂ ਦਿਸ ਰਿਹਾ ਕਿ ਉਹ ਪਰਚਾ ਰੱਦ ਕਰਵਾ ਸਕਣ। ਈਵਨ ਉਹਨਾਂ ਕਿੱਥੋਂ ਕਰਵਾਉਣਾ, ਉਹ ਤਾਂ ਦੀਪ ਸਿੱਧੂ ਦੇ ਉਲਟ ਹੋਏ ਫਿਰਦੇ ਆ, ਉਹ ਤਾਂ ਚਾਹੁੰਦੇ ਵੀ ਸ਼ੁਕਰੀਆ ਫਸਿਆ। ਇੱਕ ਗੱਲ ਮੈਂ ਹੋਰ ਗੱਲ ਕਲੀਅਰ ਕਰਦਿਆਂ ਕਿ ਦੀਪ ਸਿੱਧੂ ਨੂੰ ਫਸਾਇਆ ਕਿਉਂ ਗਿਆ, ਉਹਦੇ ਪਿੱਛੇ ਕਾਰਨ ਆ ਕਿ ਸਟੇਟ ਨੇ ਇੱਕ ਪੈਰਾਮੀਟਰ ਫਿਕਸ ਕੀਤੇ ਹੁੰਦੇ ਆ, ਜੁਝਾਰ ਸਿੰਘ ਵੀ ਉਸ ਗੱਲ ਨਾਲ ਪੂਰਨ ਤੌਰ ਤੇ ਸਹਿਮਤੀ ਹੋਣਗੇ ਕਿ ਤੁਸੀਂ ਸਿਆਸਤ ਦੇ ਵਿੱਚ ਕਿੰਨਾ ਕੁ ਚੱਲ ਸਕਣਾ, ਇਹ ਪੈਰਾਮੀਟਰ ਸਟੇਟ ਸੈੱਟ ਕਰਦੀ ਆ ਕਿ ਜੇ ਤੁਸੀਂ ਇੱਕ ਹੱਦ ਤੋਂ ਅੱਗੇ ਗੱਲ ਕਰਦੇ ਹੋ ਨਾ ਤੇ ਤੁਹਾਨੂੰ ਇੱਥੇ ਸਟੇਟ ਪ੍ਰਵਾਨ ਨਹੀਂ ਕਰਦੀ, ਚਾਹੇ ਵੋਟ ਪੋਲਿਟਿਕਸ ਹੋਵੇ ਜਾਂ ਐਕਟਿਵਿਜ਼ਮ ਹੋਵੇ ਜਾਂ ਕਿਸੇ ਵੀ ਰੂਪ ਦੀ ਕਾਰਵਾਈ ਹੋਵੇ, ਉਹਨੂੰ ਪ੍ਰਵਾਨ ਨਹੀਂ ਕੀਤਾ ਜਾਂਦਾ। ਜੇ ਤੁਸੀਂ ਇੱਥੋਂ ਦੇ ਪਿੰਜਰੇ ਦੇ ਤੋਤੇ ਬਣ ਕੇ ਰਹੋ ਤੇ ਫਿਰ ਤੇ ਤੁਹਾਨੂੰ ਕੋਈ ਨਹੀਂ ਡੱਕਦਾ, ਫਿਰ ਤੇ ਕਰੀ ਜਾਓ ਮੌਜ। ਤੇ ਜੇ ਤੁਸੀਂ ਵਾਕਈ ਹੀ ਆਪਣੇ ਪੰਥ ਦੀ ਗੱਲ ਪਹਿਲਾਂ ਕਰਨੀ ਆ ਤੇ ਬਾਅਦ 'ਚ ਪੰਥੀ ਤੁਹਾਡੇ ਲਈ ਸਭ ਕੁਛ ਆ, ਤੇ ਫਿਰ ਤੁਹਾਨੂੰ ਇੱਥੋਂ ਧੱਕਿਆ ਜਾਊਗਾ, ਧੱਕ ਕੇ ਸਿੱਧਾ ਤੁਹਾਨੂੰ ਹਵਾਲਾਤ 'ਚ, ਗਾੜੀ ਜੇਲ੍ਹ 'ਚ, ਸਾਲਾਂ ਬੱਧੀ ਵੀ ਸੁੱਟਿਆ ਜਾ ਸਕਦਾ। ਇਹ ਕੁਝ ਗੱਲਾਂ ਮੈਂ ਵੀ ਫੇਸ ਕੀਤੀਆਂ ਪਿਛਲੇ ਕੁਝ ਮੁਕੱਦਮਿਆਂ ਦੇ ਵਿੱਚ, ਐਕਟਿਵਿਜ਼ਮ ਦੇ ਰੂਪ ਦੇ ਵਿੱਚ ਵੀ ਜਾਂ ਪੰਥ ਦੀ ਗੱਲ ਕਰਦਿਆਂ ਵੀ, ਕਿ ਤੁਹਾਨੂੰ ਧੱਕਿਆ ਜਾਂਦਾ, ਤੁਹਾਨੂੰ ਫਸਾਇਆ ਜਾਂਦਾ ਕੇਸਾਂ ਦੇ ਵਿੱਚ ਕਿ ਇਹ ਬੰਦੇ ਪੰਥ ਦੀ ਗੱਲ ਨਾ ਕਰ ਸਕਣ। ਇਹਦੇ ਬਾਵਜੂਦ ਵੀ ਤੁਸੀਂ ਆਪਣੀ ਵਚਨਬੱਧਤਾ ਨੂੰ ਲਗਾਤਾਰ ਰੱਖਣਾ ਹੁੰਦਾ। ਸੋ ਦੀਪ ਸਿੱਧੂ ਨਾਲ ਵੀ ਕੁਝ ਇਸ ਤਰ੍ਹਾਂ ਦਾ ਹੋਇਆ, ਉਹ ਇੱਕ ਉੱਭਰਵੇਂ ਆਗੂ ਦੇ ਰੂਪ ਦੇ ਵਿੱਚ ਸਾਹਮਣੇ ਆ ਰਹੇ ਸਨ ਤੇ ਉਹਨਾਂ ਨੂੰ ਡੱਕ ਕੇ ਤੇ ਇਹ ਕੇਸ ਦੇ ਵਿੱਚ ਉਲਝਾਇਆ ਗਿਆ। ਪਰ ਇਸ ਕੇਸ ਪੈਣ ਦੇ ਨਾਲ ਦੀਪ ਸਿੱਧੂ ਦੀ ਜਿਹੜੀ ਯੋਗਤਾ ਉਹ ਘਟਣੀ ਨਹੀਂ, ਉਹ ਵਧਣੀ ਆ। ਇਹ ਕੇਸ ਪਾ ਕੇ ਜੇ ਸਰਕਾਰ ਇਹ ਚਾਹੁੰਦੀ ਆ ਨਾ ਕਿ ਉਹਨੂੰ ਕੋਈ ਡੱਕਣ ਵਾਲੀ ਗੱਲ ਆ, ਪਰ ਉਹ ਡੱਕਿਆ ਨਹੀਂ ਜਾਣਾ, ਕੁੱਲ ਮਿਲਾ ਕੇ ਉਸ ਦੀ ਲੋਕਪ੍ਰਿਯਤਾ ਵਧਣੀ ਆ। ਤੇ ਰਹੀ ਗੱਲ ਹੁਣ ਸਰਕਾਰਾਂ ਦਬਾਅ ਵੀ ਪਾਇਆ ਕਰਦੀਆਂ, ਸੋ ਚਾਹੀਦਾ ਤਾਂ ਇਹ ਆ ਕਿ ਜਿਵੇਂ ਕਿ ਹੁਣ ਤੱਕ ਦੀਪ ਦੇ ਕਮੈਂਟਸ ਵੀ ਆਏ ਜਾਂ ਜਿਹੜੀ ਉਹਦੀ ਵੀਡੀਓਸ ਆਈਆਂ ਕਿ ਉਸ ਗੱਲ ਤੇ ਕਾਇਮ ਸੀ, ਉਹਨੇ ਆਪਣੀ ਗੱਲ ਨੂੰ ਕੋਈ ਕਾਟ ਨਹੀਂ ਪਾਈ, ਸ਼ਾਇਦ ਜੁਝਾਰ ਸਿੰਘ ਵੀ ਕੁਝ ਇਹੀ ਗੱਲ ਕਰਨੀ ਚਾਹੁੰਦੇ ਆ। ਹਾਂਜੀ ਹਾਂਜੀ, ਜਿਹੜੀ 26 ਦੀ ਕਾਲ ਹੈ ਨਾ, ਜਿਹਦੇ ਰਿਕੁਐਸਟ ਕਹਿ ਦੋ ਨਾ ਕਾਲ ਦਿੱਤੀ ਤੇ ਉਸ ਤੋਂ ਬਾਅਦ ਸੰਯੁਕਤ ਮੋਰਚੇ ਵੱਲੋਂ ਕਾਲ ਦਿੱਤੀ ਗਈ ਆ, ਤਾਂ ਅਸੀਂ ਉਦਣ ਹੀ ਇਹ ਗੱਲ ਨੂੰ ਭਾਵ ਲਿਆ ਸੀ ਕਿ ਇਹਨਾਂ ਨੇ ਇਹ ਵੱਡੀ ਗਲਤੀ ਕੀਤੀ ਹੈ। ਤਾਂ ਆਪਾਂ ਉਦਣ ਯੂਨੀਅਨਸ ਦੇ ਲੀਡਰ ਨੂੰ ਮਿਲੇ ਹਾਂ, ਆਪਾਂ ਜਿਹੜੀ 16 ਵਾਲਾ ਗਰੁੱਪ ਵਾ ਉਹ ਸਾਰਿਆਂ ਨਾਲ ਮਿਲੇ ਹਾਂ, ਡੱਲੇਵਾਲ ਸਾਹਿਬ ਹੋਣਾਂ ਨਾਲ ਮਿਲੇ ਹਾਂ, ਰਾਜੇਵਾਲ ਸਾਹਿਬ ਹੋਣਾਂ ਦੇ ਰੀਪ੍ਰੈਜੈਂਟੇਟਿਵ ਆਏ ਸੀ, ਕਾਦੀਆਂ ਵੱਲੋਂ ਸਾਰੇ ਜਿੰਨੀਆਂ ਜਥੇਬੰਦੀਆਂ ਸਾਰੇ ਉੱਥੇ ਬੈਠੇ ਸੀ। ਉਹਦੇ ਵਿੱਚ ਅਸੀਂ ਗੱਲ ਕੀਤੀ ਸੀ ਕਿ 26 ਵਾਲੀ ਕਾਲ ਆ ਤੁਹਾਡੀ, ਉਹ ਬਿਲਕੁਲ ਇੱਕ ਅਗਰੈਸਿਵ ਕਾਲ ਆ ਜਿਹਦੇ ਵਿੱਚ ਤੁਸੀਂ ਨਿਹੱਥੇ ਲੋਕਾਂ ਨੂੰ ਇੱਕ ਹਥਿਆਰਬੰਦ ਫੌਜ ਦੇ ਅੱਗੇ ਸੁੱਟ ਰਹੇ ਹੋ। ਤਾਂ ਉੱਥੇ ਇਹਨਾਂ ਨੇ ਗੱਲ ਇਹ ਸਾਡੀ ਗੱਲ ਮਹਿਸੂਸ ਵੀ ਕੀਤੀ, ਇਹਨਾਂ ਸਮਝੀ ਵੀ, ਫਿਰ ਇਹਨਾਂ ਨੇ ਆਪਣਾ ਸੁਰ ਜਿਹੜੀ ਤਿੱਖੀ ਉਹ ਸੁਰ ਢਿੱਲੀ ਕੀਤੀ। ਪਰ ਅਸੀਂ ਇਹਨਾਂ ਨੂੰ ਇਹ ਕਿਹਾ ਸੀ ਕਿ ਜੇ ਤੁਸੀਂ, ਪਹਿਲੀ ਗੱਲ ਤਾਂ ਇਹ ਕਿ ਕਾਲ ਦਿੱਤੀ ਨਹੀਂ ਸੀ ਜਾਣੀ ਚਾਹੀਦੀ, ਤੇ ਜੇ ਕਾਲ ਦਿੱਤੀ ਹੈ ਤਾਂ ਫਿਰ ਉਹ ਦੁਚਿੱਤੀ ਨਹੀਂ ਹੋਣੀ ਚਾਹੀਦੀ, ਇਹ ਦੋਵੇਂ ਗੱਲਾਂ ਆਪਾਂ ਸਪਸ਼ਟ ਕੀਤੀਆਂ ਸੀ।
ਤੇ ਉਸ ਤੋਂ ਬਾਅਦ ਹੀ ਇਹਨਾਂ ਨੇ ਰਿੰਗ ਰੋਡ ਦਾ ਫੈਸਲਾ ਕੀਤਾ ਸੀ, ਪਰ ਜਦੋਂ ਰਿੰਗ ਰੋਡ ਤੇ ਵੀ ਨਹੀਂ ਖੜੇ ਤਾਂ ਉੱਥੇ ਸਾਰੇ ਦੁਚਿੱਤੀ ਗ੍ਰੇਟ ਹੋਈ। ਦੂਜੀ ਗੱਲ, ਆਪਾਂ ਇਹਨਾਂ ਨੂੰ ਇਹ ਸਲਾਹ ਦਿੱਤੀ ਸੀ ਵਿਦਿਆਰਥੀ ਜਥੇਬੰਦੀ ਸਾਥ ਵੱਲੋਂ, ਆਪਾਂ ਮਿਲੇ ਸੀ ਸਾਰਿਆਂ ਨੂੰ, ਕੋਈ ਅੱਗੋਂ ਮੁੱਕਰ ਨਹੀਂ ਸਕਦਾ ਇਸ ਗੱਲ ਤੋਂ, ਕਿ ਜੇ ਤੁਸੀਂ ਪੀਸਫੁਲ ਦਾ ਰੌਲਾ ਪਾਉਂਦੇ ਹੋ ਤਾਂ ਪੀਸਫੁਲ ਦੇ ਢੰਗ ਤਰੀਕੇ ਹੁੰਦੇ ਨੇ ਪੀਸਫੁਲ ਲੜਨ ਦੇ। ਤੁਹਾਡੇ ਕੋਲ ਇੱਕ ਸ਼ਾਨਾ ਮਤਾ ਇਤਿਹਾਸ ਹੈ ਅਕਾਲੀ ਸੰਘਰਸ਼ ਦਾ, ਬਿਲਕੁਲ ਆਜ਼ਾਦੀ ਜਿਹੜੀ ਵੰਡ ਤੋਂ ਪਹਿਲਾਂ ਵੀ ਵੰਡ ਤੋਂ ਬਾਅਦ ਵੀ ਅਕਾਲੀ ਦਲ ਨੇ ਜਿੰਨੇ ਸ਼ਾਂਤਮਈ ਲੜੇ ਆ ਉਹਦੇ ਵਿੱਚ ਸ਼ਾਂਤਮਈ ਤਰੀਕੇ ਨਾਲ ਜਥੇ ਗ੍ਰਿਫਤਾਰੀਆਂ ਦੇਣ ਲਈ ਜਾਂਦੇ ਰਹੇ, ਜਿਹੜਾ ਕਿ ਇੱਕ ਵੱਡਾ ਪ੍ਰੈਸ਼ਰ ਬਿਲਡ ਹੁੰਦਾ ਗਵਰਨਮੈਂਟ ਦੇ ਉੱਤੇ। ਹਾਂਜੀ ਇਹ ਗੱਲ ਡਿਸਕਸ ਵੀ ਹੋਈ ਹੈ, ਪਰ ਇਹ ਗੱਲ ਕੁਝ ਧਿਰਾਂ ਵੱਲੋਂ ਨਕਾਰੀ ਗਈ ਤੇ ਇਹ ਗੱਲ ਸਿਰੇ ਨਹੀਂ ਲੱਗ ਸਕੀ। ਸਾਡੀ ਸੁਜੈਸ਼ਨ ਇਹ ਸੀ ਕਿ 100-100 ਦਾ ਜਥਾ ਸ਼ਾਂਤਮਈ ਪੈਦਲ ਸੰਸਦ ਵੱਲ ਨੂੰ ਕੂਚ ਕਰੇ, ਉਹ ਗ੍ਰਿਫਤਾਰ ਕਰਨ, ਤੇ ਨਾਲ ਹੀ ਆਮ ਆਦਮੀ ਪਾਰਟੀ ਦੇ ਉੱਤੇ ਜਿਹੜਾ ਕੇਜਰੀਵਾਲ ਦੇ ਉੱਤੇ ਪ੍ਰੈਸ਼ਰ ਬਣੇ ਕਿ ਉਹ ਕੋਈ ਵੀ ਗਰਾਉਂਡ ਨਾ ਦੇਵੇ ਸਰਕਾਰ ਨੂੰ ਜੇਲ੍ਹ ਬਣਾਉਣ ਵਾਸਤੇ। ਨਾ 31 ਜਥੇਬੰਦੀਆਂ ਨੇ, ਇੱਕ ਜਥੇਬੰਦੀ ਦੀ ਵਾਰੀ ਮਹੀਨੇ ਬਾਅਦ ਹੁੰਦੀ ਹੈ, ਮਹੀਨੇ ਬਾਅਦ ਇੱਕ ਜਥੇਬੰਦੀ ਨੂੰ 100 ਬੰਦਾ ਕੱਢਣਾ ਗ੍ਰਿਫਤਾਰੀ ਵਾਸਤੇ ਕੋਈ ਵੱਡੀ ਗੱਲ ਨਹੀਂ ਸੀ। ਉਹਦੇ ਵਿੱਚ ਆਪ ਲੱਗਣ ਲੀਡਰ, ਆਪਣੇ ਜਿਹੜੇ ਜ਼ੋਨ ਪ੍ਰਧਾਨ ਨੇ, ਜ਼ਿਲ੍ਹਾ ਪ੍ਰਧਾਨ ਨੇ, ਸਾਰਿਆਂ ਨੇ ਲਾਉਣ, ਤਾਂ ਮਹੀਨੇ ਬਾਅਦ ਇੱਕ ਇੱਕ ਜਥਾ ਇੱਕ ਜਥੇਬੰਦੀ ਤੋਰੇ ਤੇ ਰੋਜ਼ਾਨਾ 100 ਬੰਦੇ ਗ੍ਰਿਫਤਾਰੀ ਦੇਣ। ਉਹਦੇ ਨਾਲ ਇੱਕ ਇੰਟਰਨੈਸ਼ਨਲ ਕਵਰੇਜ ਮਿਲਦੀ, ਇੱਕ ਸਰਕਾਰ ਦੀ ਸਿਰਦਰਦੀ ਵੱਧਦੀ ਕਿ ਇਹਦੇ ਨਾਲ ਕਿਵੇਂ ਨਜਿੱਠਿਆ ਜਾਵੇ। ਪਰ ਇਸ ਗੱਲ ਤੇ ਨਾ ਬਿਲਕੁਲ ਧਿਆਨ ਨਹੀਂ ਦਿੱਤਾ, ਇਹਨਾਂ 26 ਵਾਲੀ ਕੌਲ ਉਦਾਂ ਦੀ ਦਿੱਤੀ ਜਿਹਦੇ ਵਿੱਚ ਕਲੈਸ਼ ਸਾਫ਼ ਸੀ। ਚਲੋ ਮਹਾਰਾਜ ਦੀ ਕਿਰਪਾ ਨਾਲ ਜਿਵੇਂ ਵੀ ਰਿਹਾ, ਚਲੋ ਸਾਡਾ ਨੁਕਸਾਨ ਵੀ ਹੋਇਆ, ਜਾਨੀ ਨੁਕਸਾਨ ਵੀ ਹੋਇਆ, ਹੋਰ ਵੀ ਬਹੁਤ ਕੁਝ ਝੱਲਿਆ, ਪਰ ਜਿਵੇਂ ਵੀ 26 ਫਿਰ ਵੀ ਕੁੱਲ ਮਿਲਾ ਕੇ ਠੀਕ ਰਹੀ। ਉਹਦੇ ਬਾਅਦ ਹਿੰਦੂ ਵੀਰਾਂ ਵੱਲੋਂ ਉਹਨਾਂ ਇਤਰਾਜ਼ ਨਹੀਂ ਆਇਆ ਕਿ ਨਿਸ਼ਾਨ ਸਾਹਿਬ ਦਾ, ਜਿੰਨਾ ਇਹਨਾਂ ਨੇ ਆਪਣੇ 31 ਬੰਦਿਆਂ ਨੇ ਜਿਹੜੇ ਮੋਰਚੇ ਵਾਲਿਆਂ ਨੇ ਦਿੱਤਾ ਉੱਥੋਂ। ਹਾਲਾਂਕਿ ਵਿਜਿੰਦਰ ਸਿੰਘ ਵਰਗੇ ਬਾਕਸਰ ਨੇ ਵੀ ਇਹ ਗੱਲ ਕਹੀ ਹੈ ਕਿ ਉਹਨਾਂ ਨੇ ਤਿਰੰਗੇ ਨੂੰ ਕੁਛ ਨਹੀਂ ਕੀਤਾ, ਉਹਨਾਂ ਨੇ ਅਜੇ ਨਿਸ਼ਾਨ ਸਾਹਿਬ ਚਲਾਇਆ ਤਾਂ ਹਜੇ 3-4 ਮਹੀਨੇ ਹੋਏ ਨਹੀਂ ਕੋਰੋਨਾ ਕਾਲ ਲੰਘੇ ਨੂੰ, ਜਦੋਂ ਉਸੇ ਨਿਸ਼ਾਨ ਸਾਹਿਬ ਵਾਲਿਆਂ ਨੇ ਭੁੱਖਿਆਂ ਨੂੰ ਲੰਗਰ ਛਕਾਇਆ। ਹੁਣ ਲੱਗਦਾ ਇਹਨਾਂ ਨੇ ਬਿਲਕੁਲ ਕਹਿ ਸਕਦੇ ਹਾਂ ਕਿ ਗੈਰ ਸੰਜੀਦਗੀ ਦੇ ਨਾਲ ਮੋਰਚੇ ਨੂੰ ਚਲਾ ਰਹੇ ਨੇ, ਤੇ ਜਿਹਦੇ ਕੰਸੀਕੁਐਂਸਿਸ ਵੇਖਣ ਨੂੰ ਮਿਲ ਰਹੇ ਨੇ, ਗੱਲ ਕਿਸੇ ਤਣ ਪੱਤਣ ਲੱਗਦੀ ਨਜ਼ਰ ਨਹੀਂ ਆ ਰਹੀ। ਸਰਕਾਰ ਸਰਕਾਰ ਦੇ ਬਰਾਬਰ ਦੀ ਲੀਡਰਸ਼ਿਪ ਹੋਵੇ ਤਾਂ ਸਰਕਾਰ ਕਿਸੇ ਗੱਲ ਤੋਂ ਚਿੰਤਤ ਹੁੰਦੀ, ਪਰ ਉਹਨੂੰ ਦਿਖ ਰਿਹਾ ਕਿ ਬੜੇ ਬਚਕਾਨਾ ਤਰੀਕੇ ਨਾਲ ਮੂਵਮੈਂਟ ਚਲਾ ਰਹੇ ਨੇ। ਜੇ ਚੱਲ ਰਹੀ ਤਾਂ ਅਸੀਂ ਕਹਾਂਗੇ ਗੁਰੂ ਦੀ ਕਲਾ ਵਰਤ ਰਹੀ ਆ, ਸੰਗਤ ਦੀ ਮਿਹਨਤ ਵਾ, ਸੰਗਤ ਦਾ ਜਜ਼ਬਾ ਵਾ, ਦ੍ਰਿੜਤਾ, ਜਿਹਦੇ ਕਰਕੇ ਮੋਰਚਾ ਅੱਜ ਵੀ ਬੁਲੰਦੀਆਂ ਨੂੰ ਛੂ ਰਿਹਾ। ਪਰ ਜਥੇਬੰਦੀਆਂ ਵੱਲੋਂ ਕੋਈ ਕਸਰ ਨਹੀਂ ਛੱਡੀ ਗਈ ਇਹਨੂੰ ਖਤਮ ਕਰਨ ਵਾਸਤੇ। ਬਿਲਕੁਲ ਜੀ। ਸੋ ਜੀ ਆਰ ਸਿੰਘ, ਮੈਨੂੰ ਲੱਗਦਾ ਗੱਲਾਂ ਆਪਣੀਆਂ ਜੋ ਮੁੱਖ ਤੌਰ ਤੇ ਹੋਣੀਆਂ ਚਾਹੀਦੀਆਂ ਹੋ ਹੀ ਗਈਆਂ, ਫਿਰ ਆਪਾਂ ਗੱਲਬਾਤ ਨੂੰ ਇੱਥੇ ਫਤਿਹ ਜਾਈਏ। ਫਿਰ ਬਿਲਕੁਲ ਜੀ, ਮੈਂ ਕੋਈ ਟਿੱਪਣੀ ਵੇਖ ਲੈਂਦਾ, ਜੇ ਕਿਸੇ ਦਾ ਸਵਾਲ ਰੂਪ ਦੇ ਵਿੱਚ ਹੋਵੇ ਤੇ ਆਪਾਂ ਉਹ ਵੇਖ ਲੈਂਦੇ ਹਾਂ, ਨਹੀਂ ਤਾਂ ਗੱਲ ਤਕਰੀਬਨ ਠੀਕ ਆ। ਸਵਾਲ ਰੂਪ ਦੇ ਵਿੱਚ ਤਾਂ ਨਹੀਂ, ਕਮੈਂਟਸ ਹੀ ਆ ਆਪੋ ਆਪਣੇ ਵਿਚਾਰ ਵਜੋਈਆਂ। ਅੱਛਾ ਹਾਂਜੀ, ਜਸਕਰਨ 25 ਨਾਮ ਦੀ ਆਈਡੀ ਆ, ਉਹਨਾਂ ਦਾ ਕਹਿਣਾ ਕਿ ਰਕੇਸ਼ ਟਕੈਤ ਵੱਲੋਂ ਸਿਆਸੀ ਪਾਰਟੀਆਂ ਨੂੰ ਮਿਲਣਾ ਤੁਹਾਡੇ ਕੀ ਵਿਚਾਰ ਨੇ? ਜਸਕਰਨ ਸਿੰਘ ਦੀ ਗੱਲ ਇਹ ਆ, ਮੇਰੀ ਸਟੇਟਮੈਂਟ ਵੀ ਇੱਕ ਸਿੱਖ 24 ਤੇ ਆਈ, ਗੱਲ ਇਹ ਆ ਕਿ ਜਿਹੜਾ ਰਕੇਸ਼ ਟਕੈਤ ਆ ਉਹਨੂੰ ਇੱਕ ਬਰਾਬਰ ਦੀ ਦੂਰੀ ਰਾਜਸੀ ਲੋਕਾਂ ਤੋਂ ਬਣਾਉਣੀ ਚਾਹੀਦੀ ਆ, ਕਿਉਂਕਿ ਇਹਨਾਂ ਦਾ ਦੀਨਮਾਨ ਕੋਈ ਨਹੀਂ ਹੁੰਦਾ। ਜਿਹੜਾ ਇੱਕ ਨੀਤੀਵਾਨ ਹੁੰਦਾ ਵਾ ਉਹ ਅਗਲੀਆਂ ਪੀੜ੍ਹੀਆਂ ਬਾਰੇ ਸੋਚਦਾ ਕਿ ਮੇਰੀਆਂ ਨੈਕਸਟ ਜਨਰੇਸ਼ਨ ਜਿਹੜੀਆਂ ਨੇ ਉਹਨਾਂ ਨੇ ਸਰਵਾਈਵ ਕਿੱਦਾਂ ਕਰਨਾ, ਉਹਨਾਂ ਨੇ ਤਰੱਕੀ ਦੇ ਵੱਲ ਕਿੱਦਾਂ ਤੁਰਨਾ। ਹਾਂ ਜਸਕਰਨ ਕੌਰ ਆ, ਮਾਫ਼ ਕਰਨਾ, ਕੋਈ ਅੱਗੇ ਕੌਰ ਜਾਂ ਸਿੰਘ ਨਹੀਂ ਸੀ ਲੱਗਾ ਭੈਣ ਜੀ, ਜਸਕਰਨ ਕੌਰ ਦਾ ਇਹ ਸਵਾਲ ਆ। ਹੁਣ ਗੱਲ ਆ ਕਿ ਜਿਹੜਾ ਕੋਈ ਨੀਤੀਵਾਨ ਬੰਦਾ ਉਹ ਤਾਂ ਆਪਣੀਆਂ ਜਨਰੇਸ਼ਨ ਦਾ ਸੋਚਦਾ, ਜਿਹੜਾ ਰਾਜਨੀਤਿਕ ਹੁੰਦਾ, ਜਿਹੜਾ ਸਿਆਸੀ ਬੰਦਾ ਹੁੰਦਾ ਨਾ, ਉਹ ਸਿਰਫ ਆਉਣ ਵਾਲੀਆਂ ਜਿਹੜੀਆਂ ਇਲੈਕਸ਼ਨ ਨੇ 5 ਸਾਲਾਂ ਬਾਅਦ ਆ ਜਾਂਦੀਆਂ, ਜੇ ਐਮਰਜੈਂਸੀ ਨਾ ਹੋਵੇ ਤਾਂ ਕਿਸੇ ਵੇਲੇ, ਐਮਰਜੈਂਸੀ ਹੋਵੇ ਤਾਂ ਪਹਿਲਾਂ ਵੀ ਆ ਜਾਂਦੀਆਂ ਹਨਾ, ਪਰ ਅਕਸਰ 5 ਸਾਲੀ ਆਉਂਦੀਆਂ। ਰਾਜਨੀਤਿਕ ਲੋਕਾਂ ਦੀ ਜਿਹੜੀ ਸੋਚ ਆ ਸਿਰਫ 5 ਸਾਲਾਂ ਤੱਕ ਹੀ ਸੀਮਿਤ ਹੁੰਦੀ ਆ ਕਿ ਕੁਰਸੀ ਕਿੱਦਾਂ ਹਾਸਲ ਕਰਨੀ ਆ, ਤੇ ਇਹ ਜਿਹੜੇ ਰਕੇਸ਼ ਟਕੈਤ ਨੇ ਉਹਨਾਂ ਨੂੰ ਇਸ ਚੀਜ਼ ਬਾਰੇ ਬਹੁਤ ਹੀ ਧਿਆਨ ਨਾਲ ਚੱਲਣਾ ਚਾਹੀਦਾ ਕਿ ਜਿਹੜੇ ਰਾਜਨੀਤਿਕ ਲੋਕ ਨੇ ਇਹਨਾਂ ਨੂੰ ਸਵਾਲ ਕਰੋ ਜਦੋਂ ਕੋਈ ਆਵੇ ਵੀ ਹਾਂਜੀ ਤੁਸੀਂ ਉਦੋਂ ਕਿਉਂ ਨਹੀਂ ਬੋਲੇ, ਹੁਣ ਕਦੇ ਕਿਉਂ ਬੋਲਦੇ ਹੋ, ਜਾਂ ਤੁਹਾਡਾ ਉਦੋਂ ਜਦੋਂ ਬਿੱਲ ਪਾਸ ਹੋਏ ਕਾਨੂੰਨ, ਖੇਤੀ ਕਾਨੂੰਨ, ਮਾਰੂ ਖੇਤੀ ਕਾਨੂੰਨ ਜਦੋਂ ਆਏ ਤੁਹਾਡਾ ਉਦੋਂ ਰੋਲ ਕੀ ਸੀ, ਹੁਣ ਕੀ ਆ? ਜੇ ਤੇ ਉਹ ਬੰਦਿਆਂ ਚ ਵਾਕਿਆ ਫਰਕ ਆ ਤੇ ਉਹ ਫਿਰ ਉਹਨੂੰ ਪਛਾਣ ਕਰਨਾ ਚਾਹੀਦਾ, ਕੋਈ ਵੀ ਹੋਵੇ, ਅਕਾਲੀ ਹੋਵੇ, ਕਾਂਗਰਸੀ ਹੋਵੇ, ਆਪ ਵਾਲਾ ਹੋਵੇ, ਕੋਈ ਹੋਰ ਵੀ ਪੰਜਾਬ ਤੋਂ ਬਾਹਰਲੀ ਧਿਰ ਹੋਵੇ, ਤੇ ਉਹਨੂੰ ਲਾਗੇ ਨਹੀਂ ਲੱਗਣ ਦੇਣਾ ਚਾਹੀਦਾ, ਕਿਉਂਕਿ ਇਹ ਨੁਕਸਾਨ ਕਰਨਗੇ। ਇਹਨਾਂ ਨੂੰ ਸਿਰਫ ਆਪਣੀ ਸਿਆਸੀ ਮੌਕਾ ਪ੍ਰਸਤੀ ਚਾਹੀਦੀ ਹੁੰਦੀ ਆ, ਤੇ ਇਹਨਾਂ ਤੋਂ ਜੇ ਵਿੱਥ ਬਣਾ ਕੇ ਰਕੇਸ਼ ਟਕੈਤ ਰੱਖਦੇ ਆ ਤਾਂ ਉਹ ਇੱਕ ਚੰਗੀ ਗੱਲ ਆ। ਬਾਕੀ ਰਕੇਸ਼ ਟਕੈਤ ਸਿੱਖਾਂ ਦੀ ਕਾਫੀ ਹੱਦ ਤੱਕ ਪ੍ਰਸ਼ੰਸਾ ਕਰ ਰਹੇ ਆ, ਸਿੱਖ ਵੀ ਉਹਨਾਂ ਨੂੰ ਅੱਗੋਂ ਮਾਣ ਦੇ ਰਹੇ ਆ, ਤੇ ਚਲੋ ਜੀ ਇਹ ਤੇ ਹੱਥ ਨੂੰ ਹੱਥ ਹੁੰਦਾ, ਜੇ ਸਾਡੀ ਕੋਈ ਇੱਜ਼ਤ ਕਰੂਗਾ ਤਾਂ ਸਿੱਖ ਜਿਹੜੇ ਆ ਉਹ ਗੱਲ ਲਾ ਲੈਂਦੇ ਹੁੰਦੇ ਆ।
ਤੇ ਜੇ ਕੋਈ ਸਿੱਖਾਂ ਵੱਲ ਉਂਗਲ ਕਰੇ ਤਾਂ ਸਿੱਖੋ ਫਿਰ ਆਪਾਂ ਜਾਣਦੇ ਹਾਂ, ਕੁਝ ਕਹਿਣ ਦੀ ਲੋੜ ਵੀ ਨਹੀਂ ਪੈਂਦੀ, ਤੁਸੀਂ ਸਮਝਦੇ ਹੋ ਸਭ ਕੁਝ, ਉਹ ਹੱਥ ਨਹੀਂ ਛੱਡਦੇ ਜਿਹੜੀ ਉਂਗਲ ਵੀ ਐਨੂੰ ਕਰੇ। ਸੋ ਕੁੱਲ ਮਿਲਾ ਕੇ ਰਕੇਸ਼ ਟਿਕੈਤ ਨੇ ਕਾਫੀ ਹੱਦ ਤੱਕ, ਜਦੋਂ ਜਜ਼ਬਾਤੀ ਲਹਿਜ਼ੇ ਚ ਆ ਗਏ ਤਾਂ ਕਾਫੀ ਹੱਦ ਤੱਕ ਉਹ ਲੋਕਾਂ ਨੂੰ ਆਪਣੇ ਵੱਲ ਖਿੱਚਣ ਚ ਕਾਮਯਾਬ ਵੀ ਹੋਏ, ਤੇ ਲੋਕੀ ਉਹਨਾਂ ਨੂੰ ਮਾਣ ਸਤਿਕਾਰ ਵੀ ਦੇ ਰਹੇ ਆ। ਤੇ ਉਹਨਾਂ ਦੀਆਂ ਜਿਹੜੀਆਂ ਸਟੇਟਮੈਂਟਸ ਆਈਆਂ ਕਿ ਕੱਲ ਜੀਂਦ ਦੀ ਮਹਾਪੰਚਾਇਤ ਦੇ ਵਿੱਚ ਵੀ ਜਦੋਂ ਰਕੇਸ਼ ਟਿਕੈਤ ਨੇ ਬੋਲਿਆ ਕਿ ਸਿੱਖਾਂ ਦੇ ਅਹਿਸਾਨਮੰਦ ਰਹੋ ਜੀ, ਉਹਨੇ ਖਾਸ ਤੌਰ ਤੇ ਕਿਹਾ, ਮੈਂ ਉਸ ਗੱਲ ਨੂੰ ਵੀ ਸਾਂਝਾ ਕੀਤਾ ਸੀ ਇੱਥੇ ਤਾਂ ਫੇਸਬੁੱਕ ਤੇ ਵੀ, ਟਵਿੱਟਰ ਤੇ ਵੀ। ਸੋ ਅਗਲੀ ਗੱਲ ਜਿਹੜੀ ਆ ਉਹ ਕਿ ਕੱਲ ਵੀ ਉਹਨੇ ਇਹ ਗੱਲ ਕਹੀ ਸੀ ਸਿੱਖਾਂ ਬਾਰੇ ਕਿ ਜਿਹੜੀ ਇੱਕ ਪ੍ਰਸ਼ੰਸਾ ਰੂਪ ਦੇ ਵਿੱਚ ਸੀ, ਜਾਮ ਨੇ ਕਿਹਾ ਕਿ ਮੈਂ ਦਰਬਾਰ ਸਾਹਿਬ ਨਤਮਸਤਕ ਹੋਊਂਗਾ ਜਦੋਂ ਇਹ ਬਿੱਲ ਜਿਹੜੇ ਆ ਰੱਦ ਹੋ ਜਾਣਗੇ। ਸੋ ਇਹ ਗੱਲ ਬੜਾ ਇਹੋ ਜਿਹਾ ਤੌਖਲਾ ਰੱਖਣਾ ਚਾਹੀਦਾ ਕਿ ਭਾਈ ਬਚ ਕੇ ਚੱਲੋ, ਇਹ ਜਿਹੜੇ ਸਿਆਸੀ ਧਿਰਾਂ ਹੁੰਦੀਆਂ ਇਹ ਸਾਪੀ ਹੁੰਦੇ ਆ, ਇਹਨਾਂ ਨੇ ਡਾਂਗੀ ਆਖਰ ਨੂੰ ਮਾਰਨਾ ਹੁੰਦਾ। ਤੇ ਹਾਂਜੀ ਜੁਹਾਰ ਸਿੰਘ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਹਾਡਾ ਕੋਈ ਵੱਖਰਾ ਵਿਚਾਰ ਹੋਵੇ ਜਾਂ ਸਹਿਮਤ ਹੋ ਤਾਂ ਵੀ ਦੱਸੋ। ਵੇਖੋ, ਰਕੇਸ਼ ਟਿਕੈਤ ਹੋਣਾ ਦਾ ਇਹਨਾਂ ਆਪਣੇ ਸੰਯੁਕਤ ਮੋਰਚੇ ਵਾਲਿਆਂ ਨਾਲੋਂ ਮੈਨੂੰ ਲੱਗਦਾ ਕਾਫੀ ਹੱਦ ਤੱਕ ਫਰਕ ਆ। ਹਾਂਜੀ ਸੰਯੁਕਤ ਮੋਰਚੇ ਵਾਲੇ ਪਹਿਲੀ ਗੱਲ ਤਾਂ ਹੰਕਾਰ ਦੇ ਭਰੇ ਨੇ, ਇਹਨਾਂ ਨੇ ਸਟੇਜ ਤਾਂ ਕੀ ਕਿਸੇ ਲੀਡਰ ਨੂੰ ਆਉਣ ਦੇਣਾ। ਮੈਂ ਮੌਕੇ ਤੇ ਮੌਜੂਦ ਸੀ ਜਦੋਂ ਅੰਮ੍ਰਿਤਸਰ ਤੋਂ MP ਔਜਲਾ ਜਿਹੜਾ ਆ ਉਹ ਆਮ ਕੱਪੜਿਆਂ ਦੇ ਵਿੱਚ ਪਰਨਾ ਬੰਨ ਕੇ ਆ ਕੇ ਸੰਗਤ 'ਚ ਬੈਠਾ ਸੀ, ਤੇ ਇਹਨਾਂ ਦੇ ਵਲੰਟੀਅਰ ਉਹਦੇ ਪਿੱਛੇ ਐਂ ਚੜ ਗਏ ਸੀ ਜਿਵੇਂ ਉਹਨੇ ਕੋਈ ਕਿੱਡਾ ਕੋ ਗੁਨਾਹ ਕਰਤਾ ਹੁੰਦਾ। ਮੈਨੂੰ ਲੱਗਦਾ ਇਸ ਪੱਧਰ ਦਾ ਹੰਕਾਰ ਵੀ ਨਹੀਂ ਚਾਹੀਦਾ। ਤੇ ਜਿਸ ਹਿਸਾਬ ਨਾਲ ਉਹਨਾਂ ਨੇ ਉਹ ਪੋਲੀਟੀਕਲ ਕਲਾਸ ਨੂੰ ਮਤਲਬ ਸਪੇਸ ਦੇ ਰਹੇ ਨੇ, ਉਸ ਪੱਧਰ ਦਾ ਵੀ ਨਹੀਂ ਚਾਹੀਦਾ, ਇੱਕ ਬੈਲੈਂਸ ਰੱਖਣਾ ਚਾਹੀਦਾ ਉਹਦੇ ਵਿੱਚ। ਤਾਂ ਜਿਹੜਾ ਉਹ ਮੈਨੂੰ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਨੂੰ ਮੇਨਟੇਨ ਕਰਕੇ ਰੱਖਣਾ ਚਾਹੀਦਾ, ਕਿਉਂਕਿ ਬਿਨਾਂ ਕਿਸੇ ਪੋਲੀਟੀਕਲ ਕਲਾਸ ਦੀ ਸਪੋਰਟ ਤੋਂ ਇਹ ਅੰਦੋਲਨ ਚੱਲ ਰਿਹਾ, ਇਹ ਇੱਕ ਵੱਡੀ ਸਿਰਦਰਦੀ ਹੈ। ਸਰਕਾਰ ਨੂੰ ਓਡੀ ਸਿਰਦਰਦੀ ਵਿਰੋਧੀ ਪਾਰਟੀ ਜਾਂ ਓਪੋਜੀਸ਼ਨ ਵੱਲੋਂ ਚਲਾਏ ਅੰਦੋਲਨ ਦੀ ਨਹੀਂ ਹੁੰਦੀ ਜਿੰਨੀ ਲੋਕਾਂ ਦੇ ਆਪ ਮੁਹਾਰੇ ਅੰਦੋਲਨ ਦੀ ਹੁੰਦੀ ਆ, ਤਾਂ ਉਹਦੀ ਦਿੱਖ ਆਪ ਮੁਹਾਰੀ ਹੀ ਲੱਗਣੀ ਚਾਹੀਦੀ ਹੈ। ਇਸ ਗੱਲ ਦਾ ਮੈਨੂੰ ਲੱਗਦਾ ਕਿ ਟਿਕੈਤ ਉਹਨਾਂ ਨੂੰ ਧਿਆਨ ਰੱਖਣਾ ਚਾਹੀਦਾ। ਬਾਕੀ ਉਸ ਪੱਧਰ ਦਾ ਹੰਕਾਰ ਵੀ ਨਹੀਂ ਰੱਖਣਾ ਚਾਹੀਦਾ ਜਿਸ ਪੱਧਰ ਦਾ ਹੰਕਾਰ ਸੰਯੁਕਤ ਮੋਰਚੇ ਵਾਲਿਆਂ ਨੇ ਪਹਿਲੇ 2 ਮਹੀਨੇ ਵਿਖਾਇਆ ਵੀ ਕਿਸੇ ਲੀਡਰ ਨੂੰ ਥਾਂ ਹੀ ਨਹੀਂ ਦਿੱਤੀ, ਤੇ ਅੱਜ ਮਾੜੀ ਜੀ ਵੀ ਗੁੰਜਾਇਸ਼ ਦਿਖੀ ਹੈ ਤਾਂ ਹਰ ਲੀਡਰ ਦੀ ਕੋਸ਼ਿਸ਼ ਇਹ ਹੈ ਕਿ ਟਿਕੈਤ ਦੀ ਸਟੇਜ ਤੇ ਹਾਜ਼ਰੀ ਲਵਾਈ ਜਾਵੇ। ਉਹ ਸਾਰਾ ਗੁੱਬਗਵਾਰ ਉਧਰ ਨਿਕਲ ਰਿਹਾ, ਪਰ ਉਹਨਾਂ ਨੂੰ ਵੀ ਮੈਨੂੰ ਲੱਗਦਾ ਥੋੜਾ ਬੈਲੈਂਸ ਰੱਖ ਕੇ ਚੱਲਣਾ ਚਾਹੀਦਾ। ਬਿਲਕੁਲ, ਇੱਕ ਬਰਾਬਰ ਦੀ ਵਿੱਥ ਬਣਾ ਕੇ ਰੱਖੀ ਜਾਵੇ ਕਿ ਇਹ ਨਾ ਹੋਵੇ ਕਿ ਤੁਸੀਂ ਇੱਕ ਬਾਰੀ ਖੋਲ ਦਿਓ ਤੇ ਇਹ ਬਾਅਦ ਵਿੱਚ ਉਹ ਚਗਾਠ ਹੀ ਪੁੱਟ ਕੇ ਲੈ ਜਾਣਾ। ਸੋ ਇਹ ਇਸ ਤਰ੍ਹਾਂ ਦੀਆਂ ਬਿਲਕੁਲ ਗੱਲਾਂ ਬਾਤਾਂ। ਹਾਂਜੀ ਨਹੀਂ, ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ। ਹਾਂ, ਤੇ ਫਿਰ ਆਪਾਂ ਜੁਝਾਰ ਸਿੰਘ ਦੀ ਫਿਰ ਫਤਿਹ ਗਜਾ ਲਈਏ। ਹੁਣ ਤਕਰੀਬਨ ਵਾਹਵਾ ਚਿਰ ਹੋ ਗਿਆ ਤੇ ਗੱਲਾਂ ਜੋ ਕਰਨੀਆਂ ਚਾਹੁੰਦੇ ਸਾਂ ਬਾਲੀਵੁੱਡ ਦੀਆਂ ਹੋਈਆਂ, ਕਿਸਾਨ ਮੋਰਚੇ ਦੇ ਭਵਿੱਖ ਤੇ ਮੌਜੂਦਾ ਹਾਲਾਤਾਂ ਬਾਰੇ ਹੋਈਆਂ, ਜਾਂ ਰਕੇਸ਼ ਟਿਕੈਤ ਦੀ ਰਣਨੀਤੀ ਬਾਰੇ ਹੋਈਆਂ। ਸੋ ਇਹ ਗੱਲਬਾਤ ਤੁਹਾਨੂੰ ਕਿਵੇਂ ਲੱਗੀ ਤੇ ਤੁਸੀਂ ਆਪਣੇ ਵਿਚਾਰ ਜ਼ਰੂਰ ਪ੍ਰਗਟਾਓ। ਸਾਨੂੰ ਇਹ ਵੀ ਲਿਖ ਕੇ ਕਹਿ ਦਿਆ ਕਰੋ ਕਿ ਆਹ ਗੱਲ ਕਰੋ, ਕਿਉਂਕਿ ਮਨੁੱਖੀ ਮਨ ਆ ਜਾਂ ਮਨੁੱਖੀ ਦਿਮਾਗ ਆ, ਸਾਡੇ ਸਾਰੀਆਂ ਗੱਲਾਂ ਕਿਸੇ ਵੇਲੇ ਨਹੀਂ ਦਿਮਾਗ 'ਚ ਆਉਂਦੀਆਂ। ਸੋ ਇਸ ਕਰਕੇ ਆਪਾਂ ਤੁਹਾਡੇ ਨਾਲ ਜੁੜਦੇ ਰਹਾਂਗੇ। ਸਬੱਬੀ ਤੌਰ ਤੇ ਜੁਝਾਰ ਸਿੰਘ ਹੁਣਾਂ ਦਾ ਮੇਰੇ WhatsApp ਤੇ ਮੈਸੇਜ ਆਇਆ, ਇੱਕ ਵੀਡੀਓ, ਕਹਿੰਦੇ ਸੀ ਮੈਨੂੰ ਆਹ ਭੇਜ ਦੇ, ਤੇ ਮੈਂ ਕਿਹਾ ਚਲੋ ਆਪਾਂ ਗੱਲਾਂ ਬਾਤਾਂ ਹੀ ਕਰ ਲਈਏ। ਸੋ ਇਹ ਵਿਚਾਰ ਇਦਾਂ ਹੀ ਬਣ ਗਿਆ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ, ਸਾਰੇ ਭੈਣ ਭਰਾਵਾਂ ਦਾ, ਤੁਸੀਂ ਸਾਡੇ ਨਾਲ ਜੁੜੇ। ਤੇ ਆਓ ਸਾਂਝ ਰੂਪ ਦੇ ਵਿੱਚ ਆਪਾਂ ਫਤਿਹ ਗਜਾਈਏ ਜੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਬਖਸ਼ੀ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ।